ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ YouTube ਤੇ ਭਰਮ ਗਿਆਨ ਦਾ ਪ੍ਰਚਾਰ ਹੋ ਰਿਹਾ, ਖਾਲਸੇ ਦੀ ਵਰਦੀ ਪਾ ਕੇ, ਖਾਲਸੇ ਦਾ ਭੇਸ ਬਣਾ ਕੇ, ਪਰ ਗੱਲਾਂ ਇਹ ਜੋਗਮਤ ਦੀਆਂ ਕਰ ਰਹੇ ਹਨ। ਕਿਉਂਕਿ ਜੇ ਇਹਨਾਂ ਨੂੰ ਗਿਆਨ ਹੈ ਤਾਂ ਇਹ ਸਾਨੂੰ ਸਭ ਤੋਂ ਪਹਿਲਾਂ ਇਹ ਦੱਸਣ ਕਿ ਗੁਰੂ ਨਾਨਕ ਦੇਵ ਜੀ ਦੀ ਜਦੋਂ ਸਿੱਧ ਗੋਸ਼ਟ ਵਿੱਚ ਹੈਗੀ ਆ, ਜੋਗੀਆਂ ਅਤੇ ਗੁਰਮੁਖਾਂ ਵਿੱਚ ਫਰਕ ਕੀ ਹੈ ਉਹ ਦੱਸਣ ਪਹਿਲਾਂ ਹੈ। ਜੋ ਇਹ ਦੱਸ ਰਹੇ ਹਨ ਇਹ ਸਭ ਬਿਲਕੁਲ ਝੂਠ ਹੈ। ਗੁਰਬਾਣੀ ਇਸ ਤਰ੍ਹਾਂ ਕੋਈ ਚੀਜ਼ ਨੂੰ ਨਹੀਂ ਮੰਨਦੀ ਹੈਗੀ ਹੈ। ਇਸ ਦਾ ਵਿਸਥਾਰ ਤੁਸੀਂ ਹੁਣ ਅੱਗੇ ਜਾ ਕੇ ਵੀਡੀਓ ਵਿੱਚ ਸਰਵਣ ਕਰੋਗੇ, ਅਤੇ ਜੇ ਕਿਸੇ ਨੂੰ ਕੋਈ ਇਹਦੇ ਵਿੱਚ ਇਤਰਾਜ਼ ਹੋਵੇ ਉਹ ਕਮੈਂਟ ਲਿਖ ਸਕਦਾ ਹੈ ਅਤੇ ਉਹਦਾ ਜਵਾਬ ਫਿਰ ਗਾਂ ਦਿੱਤਾ ਜਾ ਸਕਦਾ ਹੈ। ਸੁਖਮਨੀ ਸਾਹਿਬ ਤੋਂ ਪੁੱਛਦੇ ਹਾਂ ਕਿ ਸਤਿਗੁਰੂ ਜੀ ਇਸ ਬਾਰੇ ਵਿੱਚ ਕੀ ਕਹਿੰਦੇ ਹਨ। ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਪਾਰ ਬ੍ਰਹਮ ਜਿਹੜਾ ਹੈ ਉਹ ਗਮਗਾਧ ਹੈ, ਭਾਵ ਸਾਡੀ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈ, ਸਾਡੇ ਗਿਆਨ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਜਿਵੇਂ ਕਿ ਜਿਹੜੇ 5 ਗਿਆਨ ਇੰਦਰੀ ਹਨ ਉਹ ਸਾਨੂੰ ਗਿਆਨ ਕਰਾਉਂਦੇ ਹਨ, ਅਤੇ 6ਵਾਂ ਜਿਹੜਾ ਗਿਆਨ ਇੰਦਰਾ ਹੈ ਉਹ ਸਾਡਾ ਗੈਸ ਕਰਨ ਵਾਲੀ ਸ਼ਕਤੀ ਹੈ, ਜਾਂ ਕਹਿ ਲਓ ਕਿ ਜਿਹਦੇ ਨਾਲ ਆਪਾਂ ਐਸਟੀਮੇਟ ਕਰਦੇ ਹਾਂ, ਜਾਂ ਇਮੈਜੀਨੇਸ਼ਨ ਵਾਲੀ ਖਿੜਕੀ ਹੈ, ਉਸ ਦੇ ਨਾਲ ਜਿੰਨੀ ਕਿਸੇ ਦੀ ਅਕਲ ਹੈ ਉਹ ਸਮਝਦਾ ਹੈਗਾ। ਪਰ ਇਹ ਐਸਟੀਮੇਟ ਦੀ ਜਿਹੜੀ ਸ਼ਕਤੀ ਹੈ, ਜਾਂ ਇਹ ਸਾਡੀ ਜਿਹੜੀ ਬੁੱਝਣ ਵਾਲੀ ਸ਼ਕਤੀ ਹੈ, ਉਹ ਤੋਂ ਵੀ ਪਰੇ ਦੀ ਗੱਲ ਹੈਗੀ ਆ। ਅਤੇ ਇੱਥੇ ਸਤਿਗੁਰੂ ਜੀ ਕਹਿੰਦਾ ਨਾ, ਹੇ ਮਿੱਤਰ, ਤੇਰੇ ਅੱਗੇ ਸਾਡੀ ਬੇਨਤੀ ਹੈ, ਤੈਨੂੰ ਸਲਾਹ ਹੈ ਇਹ ਕਿ ਜਿਹੜੀ ਸਾਧ ਜਨਾਂ ਨੇ ਕਥਾ ਇਹ ਕੀਤੀ ਇਹ ਅਚਰਜ ਹੈ, ਭਾਵ ਦੱਸਣ ਤੋਂ ਪਰੇ ਦੀ ਗੱਲ ਹੈਗੀ ਹੈ, ਕਿਉਂਕਿ ਪਹਿਲਾਂ ਕਦੀ ਸੁਣੀ ਨਹੀਂ ਹੁੰਦੀ ਹੈ। ਜੋ ਸੰਸਾਰ ਵਿੱਚ ਇਸ ਟਾਈਮ ਚੱਲ ਰਿਹਾ ਹੈ ਉਹ ਸਾਰਾ ਅੱਖਾਂ ਨਾਲ ਦੇਖਣ ਦੇ ਖੜ੍ਹਾ ਹੈ। ਅੱਖਾਂ ਨਾਲ ਦੇਖਣ 'ਤੇ ਵਿਸ਼ਵਾਸ ਕਰਨ ਕਰਕੇ ਹੀ ਆਪਾਂ ਇੱਥੇ ਜਿਹੜੇ ਵੀ ਕੋਈ ਗੁਰੂ ਬਣਿਆ, ਕੋਈ ਕੁਛ ਬਣਿਆ, ਕੋਈ ਕੁਛ ਬਣਿਆ ਹੈ। ਪਰ ਇੱਥੇ ਗੁਰਬਾਣੀ ਤਾਂ ਕਹਿ ਰਹੀ ਹੈ ਕਿ ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨੀ ਨਾ ਆਵਈ, ਤੂੰ ਹੁਕਮੇ ਸਾਜੇ ਸ੍ਰਿਸ਼ਟੀ ਸਾਜ ਸਮਾਵਈ, ਭਾਵ ਤੂੰ ਪਾਰ ਬ੍ਰਹਮ ਪਰਮੇਸ਼ਰ ਹੈ, ਜੂਨੀ ਵਿੱਚ ਨਹੀਂ ਆਉਂਦਾ ਹੈ, ਅਤੇ ਆਪਣੀ ਇੱਛਾ ਸ਼ਕਤੀ ਨਾਲ ਹੀ ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਉਹਦੇ ਵਿੱਚ ਸਮਾਇਆ ਹੋਇਆ ਹੈ। ਤੇਰਾ ਰੂਪ ਨਾ ਜਾਈ ਲਖਿਆ, ਕਿਉਂ ਤੁਝੇ ਧਿਆਵਹੀ, ਤੂੰ ਸਭ ਮੈਂ ਵਰਤੇ ਆਪ ਕੁਦਰਤ ਦੇਖਾਵੀ। ਕਿ ਤੇਰਾ ਰੂਪ ਜਿਹੜਾ ਉਹ ਹੈਗਾ ਉਹ ਲਖਿਆ ਜਾ ਨਹੀਂ ਸਕਦਾ, ਫਿਰ ਕਿਸੇ ਦੇ ਧਿਆਨ ਵਿੱਚ ਤੂੰ ਕਿਵੇਂ ਆਵੇਂ, ਅਤੇ ਤੂੰ ਸਭ ਵਿੱਚ ਵਰਤਦਾ ਆਪ ਹੈ, ਆਪਣੀ ਕੁਦਰਤ ਤੂੰ ਦਿਖਾ ਰਿਹਾ ਹੈ। ਹੁਣ ਇੱਥੇ ਆ ਜਾਂਦਾ ਜਦੋਂ ਆਪਾਂ ਸਮਝਦੇ ਕਿ ਕਹਿੰਦੇ ਕਿ ਤੂੰ ਸਭ ਮੈਂ ਵਰਤੇ, ਆਪਾਂ ਲੱਗਦਾ ਕਿ ਸਾਰਾ ਤੇਰੇ ਵਿੱਚ ਜੋ ਕੁਛ ਵਰਤ ਰਿਹਾ ਹੈ ਉਹੀ ਹੈ, ਪਰਮੇਸ਼ਰ ਹੀ ਹੈ। ਪਰ ਇੱਥੇ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਪਾਰ ਬ੍ਰਹਮ ਹੈਗਾ ਉਹ ਜੂਨ ਵਿੱਚ ਨਹੀਂ ਆਉਂਦਾ। ਹੁਣ ਜੂਨ ਵਿੱਚ ਕਿਹੜੀ ਚੀਜ਼ ਆਉਂਦੀ ਹੈਗੀ ਆ? ਹੁਣ ਗੁਰਬਾਣੀ ਦਾ ਵਾਕ ਹੈ, ਹਉਮੈ ਹੀ ਬੰਧਨਾ ਫਿਰ ਜੋਨੀ ਪਾਏ। ਹੁਣ ਜਿਸ ਵਿੱਚ ਹਉਮੈ ਹੁੰਦੀ ਹੈਗੀ ਆ ਉਹ ਜੋਨੀ ਵਿੱਚ ਆਉਂਦਾ, ਜਿਹੜਾ ਵਿੱਚ ਹਉਮੈ ਨਹੀਂ ਹੈਗੀ ਆ ਉਹ ਜੋਨੀ ਵਿੱਚ ਨਹੀਂ ਆਉਂਦਾ। ਹੁਣ ਜਿਹੜੇ ਜੋਨੀ ਵਿੱਚ ਆਏ ਹੈਗੇ ਆ ਉਹਨਾਂ ਨੇ ਤਾਂ ਸਰੀਰ ਧਾਰਨ ਕੀਤੇ ਹਨ, ਅਤੇ ਜਿੱਦਾਂ ਦਾ ਕਿਸੇ ਨੂੰ ਚੰਗਾ ਲੱਗਦਾ ਉਹ ਗਿਆਨ ਲੈ ਰਿਹਾ ਹੈ। ਅਤੇ ਦੂਸਰੇ ਪਾਸੇ ਜਿਨ੍ਹਾਂ ਨੇ ਜਿਹੜੇ ਜੂਨੀ ਵਿੱਚ ਨਹੀਂ ਆਉਂਦੇ ਉਹ ਸਾਰੇ ਜਿਹੜੇ ਨਿਰਾਕਾਰ ਸਰੂਪ ਹਨ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਉਹਨੂੰ ਪਾਰ ਬ੍ਰਹਮ ਕਿਹਾ ਹੈਗਾ। ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਉਹ ਸਾਰਿਆਂ 'ਤੇ ਕੰਟਰੋਲ ਕਰਦੀ, ਉਹਨੂੰ ਹੁਕਮ ਵੀ ਕਿਹਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕਾਲ ਅਕਾਲ ਖਸਮ ਕਾ ਕੀਨਾ, ਭਾਵ ਜਿਹੜਾ ਹੁਕਮ ਹੈ ਜਿਹੜੇ ਅਕਾਲ ਸਰੂਪ ਹਨ ਉਹਨਾਂ ਦਾ ਕੀਤਾ ਹੋਇਆ ਹੈ। ਅਤੇ ਇਸ ਕਰਕੇ ਹੁਣ ਇੱਥੇ ਜਿਹੜਾ ਅਕਾਲ ਸਰੂਪ ਹੈ ਉਹ ਦੇਖਣ ਵਾਲੀ ਚੀਜ਼ ਤਾਂ ਹੈ ਨਹੀਂ ਗੀ ਹੈ। ਪਰ ਇੱਥੇ ਪਤਾ ਨਹੀਂ ਕਿਉਂ ਅੱਜ ਕੱਲ੍ਹ ਜਿੰਨੇ ਵੀ YouTube 'ਤੇ ਸਿੱਖੀ ਸਰੂਪ ਧਾਰਨ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ, ਕੋਈ ਕਹਿੰਦਾ ਮੈਨੂੰ ਪ੍ਰਕਾਸ਼ ਦਿਸਦਾ ਹੈ, ਕੋਈ ਕਹਿੰਦਾ ਮੇਰੇ ਚਾਰੇ ਪਾਸੇ ਜਲ ਹੀ ਦਿਸ ਰਿਹਾ ਹੈ, ਉਹ ਜਲ ਵਿੱਚ ਸਮਾਇਆ ਹੈ। ਹੁਣ ਜਦ ਕਿ ਅਸਲ ਵਿੱਚ ਗੁਰਬਾਣੀ ਵਿੱਚ ਜਿਹੜਾ ਜਲ ਮਾਇਆ ਜਲ ਖਾਈ ਕਿਹਾ ਹੈਗਾ, ਮਾਇਆ ਨੂੰ ਜਲ ਕਿਹਾ ਹੈਗਾ, ਜਲ ਨਾਲ ਉਹਦੀ ਤੁਲਨਾ ਕੀਤੀ ਗਈ ਹੈ। ਅਤੇ ਜੇ ਕਿਸੇ ਨੂੰ ਜਲ ਦਿਖਾਈ ਦੇ ਰਿਹਾ ਤਾਂ ਮਤਲਬ ਤਾਂ ਮਾਇਆ ਹੀ ਦਿਸ ਰਹੀ ਹੈਗੀ ਹੈ, ਸੱਚ ਨਹੀਂ ਹੈਗਾ। ਹੁਣ ਜਿਹੜਾ ਸੱਚ ਹੈ
ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਤੁਧ ਰੂਪ ਨਾ ਰੇਖਿਆ ਜਾਤ, ਤੂੰ ਵਰਨਾ ਵਾਹਰਾ, ਇਹ ਮਾਨਸ ਜਾਣੇ ਦੂਰ, ਤੂੰ ਵਰਤੇ ਜਾਹਰਾ। ਹੁਣ ਇੱਥੇ ਗੁਰਬਾਣੀ ਤਾਂ ਕਹਿ ਰਹੀ ਹੈ ਕਿ ਉਹਦਾ ਰੂਪ ਰੇਖ ਨਾ ਉਹਦੀ ਜਾਤ ਹੈ, ਨਾ ਉਹਦਾ ਵਰਨਾ, ਨਾ ਚਿੰਨ੍ਹ ਹੈ। ਫਿਰ ਇਹ ਜਿਹੜਾ ਅੱਜ ਕੱਲ੍ਹ ਜੋ ਤੁਸੀਂ ਦੇਖ ਰਹੇ ਹੋ, ਸਿੱਖੀ ਸਰੂਪ ਪਾ ਕੇ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਹਨ ਕਿ ਪ੍ਰਕਾਸ਼ ਦੇ ਰੂਪ ਵਿੱਚ ਮੈਨੂੰ ਦਿਖਾਈ ਦੇ ਰਿਹਾ ਹੈ, ਅਤੇ ਕੋਈ ਕਹਿੰਦਾ ਕਿ ਮੈਨੂੰ ਜਲ ਰੂਪ ਵਿੱਚ ਜਿਵੇਂ ਚਾਰੇ ਪਾਸੇ ਜਲ ਦਿਖਾਈ ਦੇ ਰਿਹਾ ਹੈ। ਕੀ ਇਹ ਗੁਰਬਾਣੀ ਅਨੁਸਾਰ ਵਿਆਖਿਆ ਕਰ ਰਹੇ ਹਨ ਜਾਂ ਇਹਨਾਂ ਦੀ ਆਪਣੀ ਹੀ ਮਨ ਦੀ ਮੱਤ ਹੈ? ਜਦੋਂ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਦੇਖਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਇਹ ਆਪ ਆਪਣੀ ਬੁੱਧ ਹੈ ਜੇਤੀ, ਬਰਨ ਭਿੰਨ ਭਿੰਨ ਤੋਏ ਤੇਤੀ ਵਾਲੀ ਗੱਲ ਹੈ। ਹੁਣ ਜਿਵੇਂ ਕਿ ਦਸਮ ਪਾਤਸ਼ਾਹ ਜੀ ਦਾ ਇਹ ਜਾਪ ਸਾਹਿਬ ਦਾ ਵਚਨ ਕੋਟ ਕਰਦੇ ਹਨ, ਚੱਕਰ ਚੈਨ ਅਰ ਬਰਨ ਜਾਤ ਅਰ ਪਾਤ ਨਹਿਨ, ਜੇ ਰੂਪ ਰੰਗ ਔਰ ਰੇਖ ਪੇਖ ਕਉ ਕਹਿ ਨ ਸਕਤ ਕੇ, ਅਚਲ ਮੂਰਤ ਅਨਪਉ ਪ੍ਰਕਾਸ਼ ਅਮਤੋਜ ਕਹਿਜੈ। ਹੁਣ ਪਹਿਲੀ ਗੱਲ ਇਹ ਜਿਹੜੀ ਤੁਕ ਦਾ ਇਹ ਹਵਾਲਾ ਦਿੰਦੇ ਹਨ, ਪਹਿਲਾਂ ਉਹਦਾ ਮਤਲਬ ਸਮਝ ਲਈਏ। ਹੁਣ ਉੱਪਰ ਗਿਆ ਨਾ ਉਹਦਾ ਕੋਈ ਚੱਕਰ ਚਿੰਨ੍ਹ ਹੁੰਦਾ, ਨਾ ਉਹਦੀ ਕੋਈ ਵਰਨ ਜਾਤੀ ਹੈ ਜਿਵੇਂ ਖੱਤਰੀ, ਵੈਸ਼, ਸ਼ੂਦਰ, ਬ੍ਰਾਹਮਣ, ਔਰ ਨਾ ਉਹਦੀ ਹੋਰ ਕੋਈ ਸਰੂਪ ਹੈਗਾ, ਨਾ ਉਹਦਾ ਕੋਈ ਰੂਪ ਰੰਗ ਆ, ਨਾ ਉਹਦਾ ਰੇਖ ਆ, ਨਾ ਉਹਦਾ ਭੇਖ ਆ, ਅਤੇ ਫਿਰ ਉਹਨੂੰ ਕੋਈ ਕਹਿ ਕਿਸ ਤਰ੍ਹਾਂ ਸਕਦਾ ਹੈ? ਅਚਲ ਮੂਰਤ ਆ, ਜਿਹੜੀ ਮੂਰਤ ਚਲਾਇਮਾਨ ਹੁੰਦੀ ਹੈ, ਜਿਹੜਾ ਮਨੁੱਖੀ ਮਨ ਹੈਗਾ, ਇਹ ਮਨ ਚੰਚਲਾ ਚਤਰਾਈ ਕਿਹਨਾ ਪਾਇਆ, ਇਹ ਮਨੁੱਖੀ ਮਨ ਤਾਂ ਚੰਚਲ ਹੈਗਾ, ਪਰ ਉਹ ਅਚਲ ਮੂਰਤ ਹੈ, ਭਾਵ ਚਲਾਇਮਾਨ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਥਿਰ ਨਾਰਾਇਣ ਥਿਰ ਗੁਰ ਥਿਰ ਸਾਚਾ ਵਿਚਾਰ। ਅਨਭਉ ਪ੍ਰਕਾਸ਼, ਅਨਭਉ ਪ੍ਰਕਾਸ਼ ਦਾ ਮਤਲਬ ਹੈਗਾ ਕਿ ਜਿਹੜੀ ਮਾਇਆ ਹੈ ਉਹ ਸਾਰੀ ਮਾਇਆ ਦੇ ਗਿਆਨ ਜਿਹਨੂੰ ਹੈਗਾ ਉਹਨੂੰ ਅਨਭਉ ਪ੍ਰਕਾਸ਼ ਹੈ, ਮਾਇਆ ਦਾ ਗਿਆਨ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਸ਼ਬਦ ਹੈ, ਰਿੱਧ ਸਿੱਧ ਜਾ ਕੋ ਪੁਰੀ ਤਬ ਕਾਹੂ ਸਿਉ ਕਿਆ ਕਾਜ, ਤੇਰੇ ਕਹਿਣੇ ਕੀ ਗਤੀ ਮੈਂ ਕਿਆ ਕਹੂੰ, ਮੈਂ ਬੋਲਤ ਹੀ ਬੜ ਲਾਜ। ਇੱਕ ਰਿੱਧੀ ਆ, ਰਿੱਧੀ ਦਾ ਭਾਵ ਮਾਇਆ ਦਾ ਗਿਆਨ ਹੈਗਾ, ਮਾਇਆ ਦੀ ਸੋਝੀ ਹੈਗੀ। ਇੱਥੇ ਮਾਇਆ ਦੀ ਸੋਝੀ ਨੂੰ ਅਨਭਉ ਪ੍ਰਕਾਸ਼ ਕਿਹਾ ਕਿ ਪ੍ਰਕਾਸ਼ ਦਾ ਅਨਭਉ ਭਾਵ ਮਾਇਆ ਦਾ ਗਿਆਨ, ਅਮਤੋਜ ਕੀਜੇ। ਹੁਣ ਜਿਹਨੂੰ ਮਾਇਆ ਦਾ ਗਿਆਨ ਹੈ ਅਤੇ ਸੱਚ ਦਾ ਵੀ ਗਿਆਨ ਹੈ, ਉਹਦੀ ਜਿਹੜੀ ਸ਼ਕਤੀ ਹੈ ਜਾਂ ਉਹਦੀ ਜਿਹੜੀ ਅਕਲ ਹੈ, ਜਿਹੜੀ ਉਹਦੇ ਕੋਲ ਵਿਵੇਕ ਬੁੱਧ ਹੈ, ਉਹਦਾ ਜਿਹੜਾ ਗਿਆਨ ਹੈ ਉਹਨੂੰ ਕਿਹਾ ਨਹੀਂ ਜਾ ਸਕਦਾ। ਹੁਣ ਜਿਹੜੀ ਇਹ ਸੱਚ ਦਾ ਗੁਰਬਾਣੀ ਦਾ ਉਪਦੇਸ਼ ਹੈ, ਇਹ ਗੁਰਮੁਖਾਂ ਨੇ ਆਖਿਆ ਹੈ ਅਤੇ ਗੁਰਮੁਖੀਆਂ ਨੇ ਜਾਣਿਆ ਹੈ, ਅਤੇ ਗੁਰਮੁਖੀ ਇਹਦਾ ਵਿਖਿਆਨ ਕਰ ਸਕਦੇ ਹਨ। ਜਿਹੜੇ ਲੋਕ ਮਨ ਦੇ ਤਲ 'ਤੇ ਖੜ੍ਹੇ ਹਨ, ਹੁਣ ਪਹਿਲੀ ਗੱਲ ਉਹ ਤਾਂ ਥਿਰ ਨਾਰਾਇਣ ਥਿਰ ਗੁਰ ਥਿਰ ਸਾਚਾ ਵਿਚਾਰ, ਉਹ ਥਿਰ ਹੈਗਾ, ਭਾਵ ਉਹ ਚਲਾਇਮਾਨ ਨਹੀਂ ਹੈਗਾ। ਹੁਣ ਇਹ ਟਾਈਮ ਟਰੈਵਲ ਕਰਦੇ ਫਿਰਦੇ ਹਨ। ਜੇ ਟਾਈਮ ਟਰੈਵਲ ਦਾ ਮਤਲਬ ਹੁੰਦਾ ਸਮੇਂ ਵਿੱਚ ਟਰੈਵਲ ਕਰਨਾ। ਹੁਣ ਇਹ ਜਿਹੜਾ ਸਮੇਂ ਵਿੱਚ ਟਰੈਵਲ ਕਰਨਾ, ਇਹਦਾ ਮਤਲਬ ਚਲਾਇਮਾਨ ਹਨ। ਹੁਣ ਚਲਾਇਮਾਨ ਇਮੈਜੀਨੇਸ਼ਨ ਦੀਆਂ ਇਹ ਗੱਲਾਂ ਕਰ ਰਹੇ ਹਨ, ਇਹਦੇ ਵਿੱਚ ਕੋਈ ਵੀ ਸੱਚ ਨਹੀਂ ਹੈ, ਇਹ ਸਿਰਫ ਸੰਗਤਾਂ ਨੂੰ ਝੂਠ ਬੋਲ ਰਹੇ ਹਨ। ਅਤੇ ਜੇ ਇਹਨਾਂ ਦੇ ਕੁਛ ਪੱਲੇ ਹੋਵੇ ਤਾਂ ਗੁਰਬਾਣੀ ਦੀ ਵਿਆਖਿਆ ਕਰਨ, ਦੱਸਣ ਕਿ ਗੁਰਬਾਣੀ ਵਿੱਚ ਕੀ ਕਿਹਾ ਗਿਆ ਹੈ। ਗੁਰਬਾਣੀ ਤਾਂ ਆਤਮ ਗਿਆਨ ਦੀ ਗੱਲ ਕਰਦੀ ਹੈ, ਬ੍ਰਹਮ ਗਿਆਨ ਦੀ ਗੱਲ ਕਰਦੀ ਹੈ, ਅਤੇ ਇਹ ਤਾਂ ਬਾਹਰਲੇ ਪ੍ਰਕਾਸ਼ ਦੇਖਣ ਦੀਆਂ ਗੱਲਾਂ ਕਰੀ ਜਾਂਦੇ। ਲੋਕਾਂ ਨੂੰ ਲੱਗਦਾ ਪਤਾ ਨਹੀਂ ਇਹਨਾਂ ਦੇ ਕੋਲ ਕੀ ਹੈਗਾ, ਇਹਨਾਂ ਦੇ ਕੋਲ ਕੁਝ ਨਹੀਂ ਹੈਗਾ, ਇਹ ਸਿਰਫ ਝੂਠੀ ਮਨਾਂ ਦੀਆਂ ਮੱਤ ਹਨ। ਤਾਂ ਹੀ ਗੁਰਬਾਣੀ ਵਿੱਚ ਕਿਹਾ ਕਿ ਮਨ ਕੀ ਮੱਤ ਤਿਆਗੋ ਹਰਿ ਜਨ, ਇਹ ਬਾਤ ਕਠੈ ਨਹੀਂ। ਕਿਉਂਕਿ ਜਿਹੜੀ ਮਨ ਦੀ ਮੱਤ ਹੈਗੀ ਆ ਉਹਨੂੰ ਛੱਡਣਾ ਚਾਹੀਦਾ ਹੈ, ਪਰ ਇਹ ਸੌਖਾ ਗੱਲ ਨਹੀਂ ਹੈਗੀ, ਬਹੁਤ ਔਖਾ ਕੰਮ ਹੈਗਾ। ਹੁਣ ਇਸੇ ਕਰਕੇ ਜਿਹੜੀ ਅਗੰਮ ਅਗਾਧ ਪਾਰਬ੍ਰਹਮ ਸੋਏ, ਹੁਣ ਪਾਰਬ੍ਰਹਮ ਜਿਹੜਾ ਅਗੰਮ ਅਗਾਧ ਹੈਗਾ, ਹੁਣ ਜਿਹੜਾ ਅਗੰਮ ਅਗਾਧ ਮੰਨ ਕੇ ਚੱਲੂਗਾ ਅਤੇ ਉਹਦੀ ਗੱਲ ਕਰੇਗਾ, ਉਹ ਮੁਕਤਾ ਹੈ। ਅਗੰਮ ਅਗਾਧ ਪਾਰਬ੍ਰਹਮ ਸੋਏ, ਜਿਹੜਾ ਵੀ ਉਹਨੂੰ ਕਹੂਗਾ ਉਹ ਮੁਕਤ ਹੋ ਜਾਏਗਾ। ਹੁਣ ਇਹ ਅਗੰਮ ਅਗਾਧ ਦੀ ਗੱਲ ਤਾਂ ਨਹੀਂ ਕਰਦੇ ਹੈਗੇ, ਇਹ ਆਪਣੇ ਹੀ ਮਹਾਂਪੁਰਸ਼ਾਂ ਦੀਆਂ ਗੱਲਾਂ ਕਰੀ ਜਾਂਦੇ ਹਨ, ਜਿਨ੍ਹਾਂ ਦੇ ਮਹਾਂਪੁਰਸ਼ ਭਰਮ ਗਿਆਨੀ ਹੁੰਦੇ ਹਨ। ਜਿਵੇਂ ਗੁਰਬਾਣੀ ਦਾ ਵਾਕ ਹੈ, ਗਿਆਨਹੀਣ ਅਗਿਆਨ ਬੂਝਾ, ਅੰਧ ਵਰਤਾਓ ਭਾਉ ਦੂਜਾ। ਇਹ ਦੂਜੇ ਭਾਉ ਦੀਆਂ ਗੱਲਾਂ ਕਰਦੇ ਹਨ, ਮਾਇਆ ਦੀਆਂ ਗੱਲਾਂ ਕਰਦੇ ਹਨ। ਇਸ ਦੇ ਨਾਲ ਮਨ ਨੂੰ ਸ਼ਾਂਤੀ ਨਹੀਂ ਆ ਸਕਦੀ। ਹੁਣ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੱਖੀਂ ਤਾਂ ਮੀਟੇ ਨਾਕ ਪਕੜੇ ਠੱਗਣ ਕੋ ਸੰਸਾਰ। ਹੁਣ ਗੁਰਬਾਣੀ ਤਾਂ ਕਹਿੰਦੀ ਜਿਹੜੇ ਅੱਖਾਂ ਬੰਦ ਕਰਕੇ ਬੈਠ ਕੇ ਅਤੇ ਨੱਕ ਨੂੰ ਫੜ ਕੇ ਬੈਠਣਾ ਹੈਗਾ, ਉਹ ਸਿਰਫ ਲੋਕਾਂ ਨੂੰ ਲੱਗਦਾ ਹੈ ਕਿ ਬੜੇ ਭਗਤ ਹਨ ਜਾਂ ਇਹਨਾਂ ਨੂੰ ਬੜਾ ਉੱਚਾ ਗਿਆਨ ਹੈ, ਜਦ ਕਿ ਇਹ ਸਿਰਫ ਭੇਖ ਦਿਖਾਵੇ ਜਗਤ ਕੋ, ਲੋਗਨ ਕੋ ਬਸ ਕੀਨ, ਅੰਤ ਕਾਲ ਘਾਤੀ ਕਟਿਓ, ਵਾਸ ਨਰਕ ਮੋਹ ਲੀਨ। ਹੁਣ ਇਹਨਾਂ ਦਾ ਹਾਲ ਤਾਂ ਇਹ ਹੋਣਾ ਹੈਗਾ। ਜੇ ਤੁਹਾਨੂੰ ਵੀ ਲੱਗਦਾ ਕਿ ਠੀਕ ਹੈ
ਤੇ ਤੁਹਾਡਾ ਵੀ ਹਾਲ ਉਹੀ ਹੋਏਗਾ ਜੋ ਉਹਨਾਂ ਦਾ ਹੋਵੇਗਾ। ਇਸ ਕਰਕੇ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਹਨੂੰ ਹੀ ਸੁਣ ਕੇ ਮੰਨ ਕੇ ਉਹਦੇ 'ਤੇ ਚੱਲਣ ਨਾਲ ਹੀ ਗਤੀ ਹੋ ਸਕਦੀ ਹੈ। ਹੋਰ ਸੁਣੀਆਂ ਸੁਣਾਈਆਂ ਗੱਲਾਂ ਜਿਹੜੀਆਂ ਹਨ ਉਹਨਾਂ ਦੇ ਨਾਲ ਭਰਮ ਹੀ ਵੱਧਦਾ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਵਾਕ ਹੈ, ਸਾਤੇ ਸਤ ਕਰ ਬਾਚਾ ਜਾਣ, ਆਤਮ ਰਾਮ ਲਿਹੋ ਪ੍ਰਵਾਨ। 7ਵੇਂ ਨੰਬਰ 'ਤੇ ਉਹਨਾਂ ਨੇ ਇਸ ਤੁਕ ਵਿੱਚ ਕਿਹਾ ਹੈ ਕਿ ਇਹ ਸੱਚ ਕਰਕੇ ਜਾਣ ਲਓ ਕਿ ਜਿਹੜੇ ਹਰੇਕ ਦੇ ਅੰਦਰ ਆਤਮਾ ਹੈਗੀ ਆ ਉਹਨੂੰ ਰਾਮ ਕਿਹਾ ਹੈਗਾ। ਇਸੇ ਲਈ ਕਿਹਾ ਗਿਆ ਕਿ ਸਭੇ ਘਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਕਹਿੰਦੇ ਕਿ ਘੱਟ ਵਿੱਚ ਰਾਮ ਬੋਲਦਾ ਹੈਗਾ। ਹੁਣ ਇਹ 10 ਮੁਦਵਾਰ ਤ੍ਰਿਕੁਟੀ ਵਿੱਚ ਦੱਸੀ ਜਾਂਦੇ ਹਨ ਕਿ ਇੱਥੇ ਧਿਆਨ ਲਾਓ ਅਤੇ ਇੱਦਾਂ ਹੁੰਦੀ ਹੈ, ਜਦ ਕਿ ਗੁਰਬਾਣੀ ਵਿੱਚ ਕਿਹਾ ਹੈ ਤ੍ਰਿਕੁਟੀ ਛੁੱਟੇ 10 ਮੁਦਵਾਰ ਖੁੱਲ੍ਹੇ। ਹੁਣ ਇੱਥੇ ਸਮਝਣਾ ਪਵੇਗਾ ਤ੍ਰਿਕੁਟੀ ਕਿਸ ਨੂੰ ਕਹਿੰਦੇ ਹਨ। ਤ੍ਰਿਕੁਟੀ ਜਿਹੜੀ ਹੈਗੀ ਆ ਉਹ ਅੱਖਾਂ ਦੇ ਮਿਡਲ ਵਿੱਚ ਜਗ੍ਹਾ, ਨੱਕ ਤੋਂ ਉੱਪਰ ਅਤੇ ਮੱਥੇ 'ਤੇ ਜਿਹੜਾ ਸੈਂਟਰ ਜਿਹੜਾ ਹੈਗਾ ਉਹਨੂੰ ਇਹ ਤ੍ਰਿਕੁਟੀ ਕਹਿੰਦੇ, ਜਾਂ ਜਿਹੜੀ ਸ਼ਿਵ ਜੀ ਦੀ ਤੀਸਰੀ ਅੱਖ ਦੀ ਗੱਲ ਕਰਦੇ ਹਨ ਜੋਗ ਮੱਤ ਵਿੱਚ ਇਹ ਉਹਨੂੰ ਹੀ ਤ੍ਰਿਕੁਟੀ, ਉਹਨੂੰ ਇਹ 10 ਮੁਦਵਾਰ ਮੰਨਦੇ ਹਨ। ਇਹ ਸਿੱਖ ਮੱਤ ਨਹੀਂ ਹੈਗੀ ਆ, ਇਹ ਜੋਗ ਮੱਤ ਹੈ। ਤੋਂ ਧਿਆਨ ਛੁੱਟ ਕੇ ਜੇ ਹਿਰਦੇ ਵਿੱਚ ਜਾਵੇਗਾ ਤਾਂ ਜਾ ਕੇ ਸਮਝ ਆਉਣੀ ਆ। ਹੁਣ ਇੱਥੇ ਤਾਂ 3 ਨਦੀਆਂ ਵਗਦੀਆਂ ਹਨ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਤੀਨ ਨਦੀ ਤੈ ਤ੍ਰਿਕੁਟੀ ਮਾਹੇ ਐਨਸ ਕਸਮਲ ਧੋਵੇ ਨਾਏ। ਭਾਵ 3 ਨਦੀਆਂ ਇਸ ਤ੍ਰਿਕੁਟੀ ਵਿੱਚ ਚੱਲਦੀਆਂ ਹਨ, ਹਉਮੈ, ਤ੍ਰਿਸ਼ਨਾ, ਕਲਪਨਾ। ਅਤੇ ਇੱਥੇ ਜਿਹੜੀ ਹੈਗੀ ਆ, ਜਿਹੜੀ ਮੈਲ ਹੈਗੀ ਆ ਉਹ ਧੋਤੀ ਨਹੀਂ ਜਾ ਸਕਦੀ, ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਭਰੀਐ ਮੱਤ ਪਾਪਾ ਕੇ ਸੰਗ ਉਹ ਧੋਪੈ ਨਾਵੇ ਕੇ ਰੰਗ। ਹੁਣ ਜਿਹੜੀ ਮੱਤ ਹੈਗੀ ਆ, ਜਦੋਂ ਅਗਿਆਨਤਾ ਦੀਆਂ ਝੂਠੀਆਂ ਗੱਲਾਂ ਸੁਣ ਕੇ ਆਪਾਂ ਉਹ ਮੰਨ ਲਈਦੀਆਂ, ਅਤੇ ਉਹ ਜਿਹੜੀ ਮੱਤ ਨੂੰ ਧੋਣ ਦੇ ਲਈ ਸਿਰਫ ਨਾਮ ਦੀ ਲੋੜ ਹੈਗੀ ਹੈ। ਹੁਣ ਨਾਮ ਜਿਹੜਾ ਹੈਗਾ ਇਹ ਤ੍ਰਿਕੁਟੀ ਵਿੱਚ ਜਿਹੜਾ ਧਿਆਨ ਹੈਗਾ ਸੰਸਾਰ ਨਾਲ, ਜਦੋਂ ਆਪਾਂ ਦੇਖਦੇ ਹਾਂ ਕਿ ਸਵੇਰ ਨੂੰ ਸੁੱਤੇ ਉੱਠਦੇ ਹਾਂ, ਜਦੋਂ ਆਪਾਂ ਸੁੱਤੇ ਪਏ ਹੁੰਦੇ ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਕਿ ਆਪਾਂ ਕਿੱਥੇ ਹਾਂ, ਪਰ ਉੱਠਦੇ ਸਾਰ ਹੀ ਆਪਾਂ ਨੂੰ ਯਾਦ ਆਉਂਦਾ ਕਿ ਮੈਂ ਆਹ ਕੰਮ ਕਰਨਾ ਹੈ, ਉਹ ਕੰਮ ਕਰਨਾ। ਇਸ ਦਾ ਮਤਲਬ ਹੈ ਕਿ ਜਦੋਂ ਤ੍ਰਿਕੁਟੀ ਵਿੱਚ ਧਿਆਨ ਜਾਂਦਾ ਹੈ ਤਾਂ ਉਦੋਂ ਪਤਾ ਲੱਗਦਾ ਹੈ ਕਿ ਉਦੋਂ ਆਪਾਂ ਸੰਸਾਰ ਨਾਲ ਜੁੜਦੇ ਹਾਂ। ਹੁਣ ਜਿੱਥੋਂ ਸੰਸਾਰ ਨਾਲ ਜੁੜਦੇ ਹਾਂ ਉਸ ਜਗ੍ਹਾ 'ਤੇ ਬੈਠ ਕੇ ਤਾਂ ਆਪਾਂ ਸਿਰਫ ਮਾਇਆ ਦੀਆਂ ਚੀਜ਼ਾਂ ਦੇਖ ਸਕਦੇ ਹਨ। ਹੁਣ ਮਨ ਦੀ ਜਿਹੜੀ ਕਲਪਿਤ ਕੀਤੀ ਹੋਈ ਦੁਨੀਆ ਹੈਗੀ ਆ, ਜੋ ਇਹਨੇ ਦੇਖਿਆ ਹੈਗਾ ਉਹਦੇ ਵਿੱਚੋਂ ਇਹ ਵਰਣਨ ਕਰਦੇ ਹਨ ਕਿ ਘੁੰਗਰੂ ਪਖਾਓ, ਇਹ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਹੁਣ ਇਹ ਜਿਹੜੀਆਂ ਵੀ ਆਵਾਜ਼ਾਂ ਕਿਸੇ 2 ਚੀਜ਼ਾਂ ਦੇ ਟਕਰਾਉਣ ਤੋਂ ਪੈਦਾ ਹੁੰਦੀਆਂ ਹਨ ਉਹ ਮਾਇਆ ਹੈਗੀ ਹੈ। ਫਿਰ ਇਹ ਮਾਇਆ ਨੂੰ ਇਹ ਕਿਵੇਂ ਸੱਚ ਕਹੀ ਜਾਂਦੇ ਹਨ, ਇਹ ਆਪਾਂ ਨੂੰ ਸੋਚਣ ਦੀ ਲੋੜ ਆ, ਆਪਾਂ ਨੂੰ ਗੁਰਬਾਣੀ ਨੂੰ ਸਮਝ ਕੇ ਪਰਖਣ ਦੀ ਲੋੜ ਹੈ। ਤਾਂ ਗੁਰਬਾਣੀ ਵਿੱਚ ਕਿਹਾ ਗਿਆ ਹੈ ਕਿ ਪਰਖੇ ਗੁਰ ਕੀ ਬਾਤ ਖਰੀ। ਭਾਵ ਗੁਰਬਾਣੀ ਦਾ ਗਿਆਨ ਜਿਹੜਾ ਸੱਚਾ ਗਿਆਨ ਹੈਗਾ ਉਸ 'ਤੇ ਕਸਵੱਟੀ 'ਤੇ ਲਾ ਕੇ ਇਹ ਪਰਖਣਾ ਪਏਗਾ ਕਿ ਜੋ ਕੁਛ ਅੱਜ ਕੱਲ੍ਹ ਦੱਸ ਰਹੇ ਹਨ ਇਹ ਠੀਕ ਹੈ ਜਾਂ ਗਲਤ ਹੈ। ਤਾਂ ਹੀ ਗੁਰਬਾਣੀ ਵਿੱਚ ਆਉਂਦਾ ਹੈ ਗੁਰਮੁਖੀ ਮਨ ਮਾਰਿਆ ਸ਼ਬਦ ਕਸਵੱਟੀ ਲਾਏ। ਹੁਣ ਗੁਰਮੁਖੀ ਸ਼ਬਦ ਜਾਂ ਕਹਿ ਲਓ ਗੁਰਮੁਖ ਕਹਿ ਲਓ, ਗੁਰਮੁਖੀ ਉਦੋਂ ਹੋ ਜਾਂਦਾ ਹੈ ਜਦੋਂ ਅਲਪ ਸੁਖ ਛੋੜ ਪਰਮ ਸੁਖ ਪਾਵਾ ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਜਦੋਂ ਆਪਾਂ ਮਾਇਆ ਦਾ ਸੁੱਖ ਛੱਡ ਕੇ ਸੱਚੇ ਗਿਆਨ ਨਾਲ ਮਨ ਨੂੰ ਜੋੜ ਲੈਂਦੇ ਹਨ ਤਾਂ ਬੁੱਧੀ ਪਰਮੇਸ਼ਰ ਦੇ ਅਨੁਸਾਰ ਹੀ ਹੋ ਜਾਂਦੀ, ਉਹਦੇ ਹੁਕਮ ਅਨੁਸਾਰ ਚੱਲਦੀ ਹੈ। ਤਾਂ ਇਹਨੂੰ ਗੁਰਮੁਖੀ ਕਿਹਾ ਗਿਆ ਹੈਗਾ। ਅਤੇ ਕਈ ਸੁਣਨ ਵਾਲਿਆਂ ਨੂੰ ਲੱਗੇਗਾ ਕਿ ਸ਼ਬਦ ਗੁਰਮੁਖੀ ਨਹੀਂ ਹੈਗਾ, ਗੁਰਮੁਖ ਹੈਗਾ, ਕਿਉਂਕਿ ਮੋਸਟਲੀ ਜਿਹੜੀ ਹੈਗੀ ਹੈ ਇਹ ਹਿੰਦੀ ਦੀ ਲੈਂਗੁਏਜ, ਜਾਂ ਕਹਿ ਲਓ ਕਿ ਇਹ ਭਗਤਾਂ ਦੀ ਜਿਹੜੀ ਲੈਂਗੁਏਜ ਆ ਉਹ ਹਿੰਦੀ ਹੈ। ਹਿੰਦੀ ਵਿੱਚ ਜਿਹੜਾ ਸਿਹਾਰੀ ਨੂੰ ਬਿਹਾਰੀ ਬੋਲਿਆ ਜਾਂਦਾ ਹੈ, ਜਿਵੇਂ ਆਪਾਂ ਹਰ ਕਹਿੰਦੇ ਹਾਂ ਉਹ ਹਰੀ ਕਹਿੰਦੇ ਹਨ। ਇਸੇ ਤਰ੍ਹਾਂ ਮੁਕਤੀ ਹੈ, ਜੁਗਤੀ ਹੈ, ਭਗਤੀ ਹੈ, ਪਰ ਆਪਾਂ ਪੰਜਾਬੀ 'ਚ ਪੜ੍ਹੇ ਹੋਣ ਕਰਕੇ ਭਗਤ, ਮੁਕਤ, ਜੁਗਤ ਕਹਿੰਦੇ ਆ। ਪਰ ਜੇ ਭਗਤੀ ਦੇ ਵਿੱਚ ਸਿਹਾਰੀ ਆਵੇ ਤਾਂ ਉਹਨੂੰ ਭਗਤੀ ਕਹਿੰਦੇ ਆ। ਪਰ ਜੇ ਭਗਤ ਭੱਬਾ ਗੱਗਾ ਤੱਤੇ ਨੂੰ ਔਂਕੜਾ ਤਾਂ ਉਹ ਭਗਤ ਆ। ਫਿਰ ਜਿੱਥੇ ਸਿਹਾਰੀ ਉਹਦਾ ਸਿਹਾਰੀ ਦਾ ਕੋਈ ਮਤਲਬ ਨਹੀਂ ਬਣਿਆ ਆਪਣੇ ਲਈ, ਜੇ ਆਪਾਂ ਇਸ ਹਿਸਾਬ ਨਾਲ ਚੱਲਾਂਗੇ ਤਾਂ। ਇਸ ਕਰਕੇ ਸ਼ਬਦ ਗੁਰਮੁਖ ਅਤੇ ਗੁਰਮੁਖੀ ਜਿਹੜਾ ਇੱਦਾਂ ਆਉਂਦਾ ਹੈ। ਬਾਕੀ ਜਿਵੇਂ ਕਿਸੇ ਨੂੰ ਠੀਕ ਲੱਗਦਾ ਉਹ ਸਮਝ ਸਕਦਾ ਹੈ, ਪਰ ਗੁਰਬਾਣੀ ਦੀ ਖੋਜ ਤੋਂ ਜਦੋਂ ਸਮਝ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਗੁਰਬਾਣੀ ਵਿੱਚ ਜਿਹੜੇ ਕਦੇ ਵਿਦਿਆ ਸੋਧੇ ਤੱਤ ਲਏ, ਭਾਵ ਵਿਦਿਆ ਜਿਹੜੀ ਉਹ ਸੋਧਣੀ ਪੈਂਦੀ ਹੈਗੀ ਆ। ਕਿਉਂਕਿ ਜੋ ਆਪਾਂ ਨੂੰ ਸੰਸਾਰੀ ਜਿਹੜੀਆਂ ਆਪਣੇ ਟੀਕੇ ਮਿਲਦੇ ਹਨ ਉਹਨਾਂ ਵਿੱਚ ਜੋ ਲਿਖਿਆ ਹੈਗਾ ਉਹ ਸਿਮਰ ਸ਼ਾਸਤਰ ਵਾਲੀ ਬੁੱਧ ਨੂੰ ਮੁੱਖ ਰੱਖ ਕੇ ਉਹਨਾਂ ਦੇ ਜਿਹੜੇ ਗ੍ਰੰਥ ਹੈ ਉਹਨਾਂ ਵਿੱਚ ਉਹ ਸ਼ਬਦ ਜਿਹੜੇ ਉਹਨਾਂ ਦੇ ਹਿਸਾਬ ਨਾਲ ਲੈ ਕੇ ਉਹ ਆਪਾਂ ਇੱਧਰ ਆਪਣੇ ਗੁਰਬਾਣੀ ਦੇ ਅਰਥ ਕਰ ਰਹੇ ਹਨ।
ਇਹ ਬਿਲਕੁਲ ਹੀ ਗੁਰਬਾਣੀ ਤਾਂ ਕਹਿ ਰਹੀ ਕਿ ਸਿਮਰ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ। ਹੁਣ ਆਪਾਂ ਪੁੰਨ ਪਾਪ ਨੂੰ ਵੀ ਮੰਨੀ ਜਾਂਦੇ ਹਾਂ। ਜੇ ਮੰਨਦੇ ਹਾਂ ਤਾਂ ਇਹਦਾ ਮਤਲਬ ਹੈ ਕਿ ਸਾਡੇ 'ਤੇ ਜਿਹੜੇ ਸਿਮਰ ਸ਼ਾਸਤਰ ਵਾਲੀ ਮੱਤ ਹੈਗੀ ਉਹ ਭਾਰੂ ਹੈ। ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ, ਉਹਨਾਂ ਦੇ ਹਿਸਾਬ ਨਾਲ ਭਾਰਤ ਕਰ ਰਹੇ ਹਨ। ਇਸੇ ਤਰ੍ਹਾਂ ਜਿਹੜੇ ਸਿੱਖੀ ਸਰੂਪ ਵਿੱਚ ਅੱਜ ਕੱਲ੍ਹ ਲੋਕ ਗੁਰਬਾਣੀ ਦਾ ਜਾਂ ਦਰਸ਼ਨਾਂ ਦੀ ਗੱਲ ਕਰਦੇ ਹਨ। ਗੁਰਬਾਣੀ ਵਿੱਚ ਦਰਸ਼ਨ ਕਿਹਨੂੰ ਕਹਿੰਦੇ ਹਨ? ਅੰਤਰੀ ਪ੍ਰੇਮ ਪ੍ਰਾਪਤੀ ਦਰਸ਼ਨ, ਗੁਰਬਾਣੀ ਸੋ ਪ੍ਰੀਤ ਸੋ ਪਰਸਨ। ਹੁਣ ਗੁਰਬਾਣੀ ਕਹਿ ਰਹੀ ਹੈ ਕਿ ਜੇ ਤੇਰੇ ਅੰਦਰ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਤੇਰੇ ਅੰਦਰ ਗੁਰਬਾਣੀ ਨੂੰ ਸਮਝਣ ਲਈ ਜੇ ਅੰਦਰ ਤੇਰੇ ਪ੍ਰੇਮ ਪੈਦਾ ਹੋਇਆ ਹੈ ਤਾਂ ਤੈਨੂੰ ਦਰਸ਼ਨ ਹਨ ਪ੍ਰਾਪਤ ਹੋਏ ਹਨ ਦਰਸ਼ਨ। ਅਤੇ ਜੇ ਤੇਰੀ ਗੁਰਬਾਣੀ ਦੇ ਨਾਲ ਪ੍ਰੀਤ ਬਣ ਗਈ ਹੈ ਤਾਂ ਇਹ ਪਰਸਨ ਹੈ। ਹੁਣ ਜਿਹੜੇ ਅਸਲ ਵਿੱਚ ਕਹਾਣੀ ਇਹ ਹੈ ਕਿ ਗੁਰਬਾਣੀ ਅੰਦਰਲੇ ਦਰਸ਼ਨਾਂ ਜਾਂ ਅੰਦਰਲੀ ਸਮਝ ਦੀ ਗੱਲ ਕਰਦੀ ਹੈ। ਇਹ ਲੋਕਾਂ ਦਾ ਬਾਹਰ ਮੁਖੀ ਧਿਆਨ ਹੋ ਕੇ ਬਾਹਰ ਚੀਜ਼ਾਂ ਦੇ ਵਿੱਚ ਭਟਕਣ ਦੀ ਗੱਲ ਕਰੀ ਜਾਂਦੀ ਹਨ। ਇਹ ਯੋਗ ਮਤ ਹੈ, ਇਹ ਗੁਰਮਤ ਨਹੀਂ ਹੈ। ਐਨਸ ਨਿਰਮਲ ਜੋਤ ਸਬਾਈ ਘਟ ਦੀਪਕ ਗੁਰਮੁਖੀ ਜਾਤਾ ਹੈ। ਹੁਣ ਜਿਹੜੀ ਇਹ ਜੋਤ ਹੈ, ਨਿਰਮਲ ਜੋਤ ਦਾ ਭਾਵ ਹੈ ਜਿਨ੍ਹਾਂ ਦਾ ਹਿਰਦਾ ਸ਼ੁੱਧ ਹੈ, ਭਾਵ ਜਿਨ੍ਹਾਂ ਦੇ ਅੰਦਰ ਸੱਚ ਦਾ ਗਿਆਨ ਹੈ। ਮਨ ਅਸਾਧ ਸਾਧ ਜਾਣੇ ਕੋਈ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧ ਬਣਾ ਲਿਆ ਹੈ, ਭਾਵ ਆਪਣੇ ਮਨ ਨੂੰ ਮਾਇਆ ਵੱਲੋਂ ਮੋੜ ਕੇ ਸੱਚ ਦੇ ਗਿਆਨ ਨੂੰ ਸਮਝ ਵਿੱਚ ਲਾਇਆ ਗਿਆ ਹੈ। ਉਹਨਾਂ ਨੇ ਆਪਣੇ ਘਟ ਵਿੱਚ ਦੀਪਕ ਜਾਤਾ ਹੈ। ਘਟ ਵਿੱਚ ਜਿਹੜਾ ਉਹਨਾਂ ਨੇ ਆਪਣਾ ਸੱਚ ਦੇ ਗਿਆਨ ਨੂੰ ਸਮਝਿਆ ਹੈਗਾ। ਜਿਵੇਂ ਕਿ ਇੱਕ ਹੋਰ ਗੁਰਬਾਣੀ ਦਾ ਵਾਕ ਹੈ, ਭੋਜਨ ਗਿਆਨ ਮਹਾਰਸ ਮੀਠਾ, ਜਿਨ ਚਾਖਿਆ ਤਿਨੀ ਦਰਸ਼ਨ ਡੀਠਾ। ਭਾਵ ਜਿਹੜਾ ਭੋਜਨ ਗਿਆਨ ਹੈ ਉਹ ਮਹਾਰਸ ਮੀਠਾ ਹੈ, ਅਤੇ ਜਿਨ੍ਹਾਂ ਨੇ ਚੱਖਿਆ ਹੈ ਉਹਨਾਂ ਨੇ ਹੀ ਦਰਸ਼ਨ ਨੂੰ ਸਮਝਿਆ ਕਿ ਦਰਸ਼ਨ ਕਿਸ ਨੂੰ ਕਹਿੰਦੇ ਹਨ। ਹੁਣ ਜਿਹੜਾ ਇਹ ਕੋਈ ਖਾਣ ਵਾਲੀ ਜਿਵੇਂ ਸੰਸਾਰੀ ਸਰੀਰ ਦੇ ਖਾਣ ਵਾਲੀ ਚੀਜ਼ ਨਹੀਂ ਹੈਗੀ। ਹੁਣ ਇਹ ਜਿਵੇਂ ਕਹਿੰਦੇ ਆ ਕਿ ਆਤਮ ਰਸ ਚੜ੍ਹਦਾ ਹੈ, ਇੱਦਾਂ ਹੁੰਦੀ ਹੈ, ਜੇ ਹੁੰਦੀ ਹੈ, ਉਹ ਹੁੰਦੀ ਹੈ, ਕੁਛ ਨਹੀਂ ਹੈਗਾ। ਸਿਰਫ ਜਿਨ੍ਹਾਂ ਨੂੰ ਗਿਆਨ ਮਿਲ ਰਿਹਾ ਹੈ, ਜਿਨ੍ਹਾਂ ਦਾ ਗਿਆਨ ਵੱਧ ਰਿਹਾ ਹੈ, ਉਹਨਾਂ ਨੂੰ ਮਹਾਰਸ ਮਿੱਠਾ ਲੱਗਦਾ ਹੈਗਾ। ਭਾਵ ਤੇਰਾ ਭਾਣਾ ਮਿੱਠਾ ਲੱਗੇ, ਹੁਕਮ ਚੰਗਾ ਲੱਗਦਾ ਹੈ, ਹੁਕਮ ਵਿੱਚ ਚੱਲਦੇ ਹਨ। ਹੁਣ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਾਕਤ ਕੀ ਬਿਦ ਨੈਣੋ ਡੀਠੀ, ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਹੁਣ ਇਹ ਤਾਂ ਸਾਕਤ ਲੋਕ ਹਨ ਜਿਨ੍ਹਾਂ ਨੂੰ ਮਾਇਆ ਮਿੱਠੀ ਲੱਗਦੀ ਹੈਗੀ ਆ, ਅਤੇ ਜਿਹੜਾ ਸਾਕਤ ਹੈ ਉਹਨੂੰ ਸੱਚ ਚੰਗਾ ਨਹੀਂ ਲੱਗਦਾ ਹੁੰਦਾ। ਸੱਚ ਤਾਂ ਸਿਰਫ ਜਿਹੜਾ ਕਹਿੰਦੇ ਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਹੁਣ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹਨਾਂ ਦਾ ਭੋਜਨ ਸਿਰਫ ਗਿਆਨ ਹੁੰਦਾ ਹੈ, ਨਾ ਕਿ ਮਨਮੱਤਾਂ। ਗੁਰਬਾਣੀ ਤਾਂ ਕਹਿ ਰਹੀ ਹੈ ਕਿ ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜੇ ਬਿਨ ਕਿਨੀ ਪਰਮ ਗਤੀ ਪਾਈ। ਜਿਵੇਂ ਖੋਰ ਬਾਕੰਦ ਸੰਕਾਦ ਨਾਰਦ ਮੁਨੀ ਸੇਕਾ, ਤਿਨ ਵੀ ਤਨ ਮੈਂ ਮਾਨੇ ਪੇਖਾ। ਭਾਵ ਕਿ ਜਿਹੜਾ ਸੰਕਾਦ ਜਿਵੇਂ ਬ੍ਰਹਮਾ ਦੇ ਚੇਲੇ ਹੋਏ ਹਨ ਜਾਂ ਨਾਰਦ ਮੁਨੀ ਜਾਂ ਹੋਰ ਸੇਖ ਹੋਏ ਹਨ, ਉਹਨਾਂ ਨੇ ਤਨ ਆਪਣੇ ਸਰੀਰ ਵਿੱਚੋਂ ਮਨ ਨੂੰ ਖੋਜਿਆ ਨਹੀਂ ਹੈਗਾ। ਅਤੇ ਜਿੰਨਾ ਚਿਰ ਆਪਾਂ ਖੋਜਦੇ ਨਹੀਂ ਉਹਨਾਂ ਚਿਰ ਆਪਾਂ ਨੂੰ ਸਮਝ ਨਹੀਂ ਆਉਂਦੀ। ਕਿਉਂਕਿ ਅਸਲ ਵਿੱਚ ਜਿਹੜਾ ਮਨ ਹੈ ਕੀ ਹੈ, ਮਨ ਦੇ ਵਿੱਚ ਜਿਹੜਾ ਮਾਇਆ ਨਾਲ ਮੋਹ ਹੈ, ਮਨ ਦੇ ਨਾਲ ਮੋਹ ਹੋਣ ਕਰਕੇ ਇਹਨੂੰ ਮਾਇਆ ਵਿੱਚ ਜੋ ਵੀ ਇਹਨਾਂ ਅੱਖਾਂ ਨਾਲ ਚੀਜ਼ਾਂ, ਕਿਉਂਕਿ ਇਹਦੇ ਕੋਲ 5 ਗਿਆਨ ਇੰਦਰੀ ਹੈਗੇ ਆ, 6ਵੀਂ ਇਹਦਾ ਕੋਲ ਦਿਮਾਗ ਹੈ, ਭਾਵ ਇਹਦੀ ਜਿਹੜੀ ਬੁੱਝਣ ਵਾਲੀ ਸ਼ਕਤੀ ਹੈਗੀ ਆ, ਉਹਦੇ ਨਾਲ ਇਹ ਜੋ ਕੁਛ ਦੇਖਦਾ ਹੈਗਾ ਉਹਦੇ ਇਹ ਚਿੱਤਰ ਬਣਾਉਂਦਾ ਹੈਗਾ। ਤਾਂ ਗੁਰਬਾਣੀ ਵਿੱਚ ਕਿਹਾ ਹੈ, ਚਿੱਤਰ ਅਵਚਿੱਤਰ ਇਹ ਅਵਚੇਰਾ, ਛੱਡ ਚਿੱਤਰ ਰਾਖ ਚਤੇਰਾ। ਭਾਵ ਚਿੱਤਰ ਨੂੰ ਛੱਡ ਕੇ ਜਿਹਨੇ ਚਿੱਤਰ ਬਣਾਏ ਹਨ ਉਹਨੂੰ ਦੇ ਧਿਆਨ ਰੱਖ, ਕਿਉਂਕਿ ਸਾਰਾ ਕੁਝ ਇਹ ਹੁਕਮ ਵਿੱਚ ਬਣਿਆ ਹੈ। ਪਰ ਮਨ ਜਿਹੜਾ ਹੈਗਾ ਮੰਨਦਾ ਹੈਗਾ ਕਿ ਮੈਂ ਕਰਦਾ ਹੈਗਾ, ਇਸੇ ਕਰਕੇ ਮਨ ਵਿੱਚ ਜੋ ਕੁਛ ਵੀ ਹੈਗਾ ਇਹਦੀ ਕਲਪਨਾ ਦਾ, ਜਿਵੇਂ ਕਿ ਭਗਤ ਕਬੀਰ ਜੀ ਦਾ ਵਚਨ ਹੈ, ਕਾਲ ਕਲਪਨਾ ਕਦੇ ਨਾ ਖਾਏ। ਹੁਣ ਜਿਹੜੀ ਕਾਲ ਕਲਪਨਾ ਹੈਗੀ, ਕਲਪਨਾ ਹੀ ਜਿਹੜੀ ਮਨ ਹੈਗਾ, ਇਹੋ ਹੀ ਸਮੇਂ ਵਿੱਚ ਹੈਗੀ। ਜਿਹੜੀਆਂ ਵੀ ਆਪਣੀਆਂ ਕਲਪਨਾਵਾਂ ਸਮੇਂ ਵਿੱਚ ਹੈਗੀਆਂ ਉਹਦੇ ਕਰਕੇ ਇਹ ਉਹਨਾਂ ਚੀਜ਼ਾਂ ਪਿੱਛੇ ਭੱਜਿਆ ਫਿਰਦਾ ਹੈ। ਇਹਨੂੰ ਆਪਾਂ ਥਿਰ ਕਰਨਾ ਹੈਗਾ ਅਤੇ ਇਹਨੂੰ ਆਪਾਂ ਟਾਈਮ ਟਰੈਵਲ ਕਰਾ ਰਹੇ ਹੈਗੇ। ਜਿਹੜੀ ਚੀਜ਼ ਨੂੰ ਰੋਕਣਾ ਹੁੰਦਾ ਹੈ, ਜਿਹਦੇ ਨਾਲ ਸ਼ਾਂਤੀ ਆਉਣੀ ਹੈਗੀ ਆ, ਉਹਨੂੰ ਆਪਾਂ ਮਾਇਆ ਦੀਆਂ ਚੀਜ਼ਾਂ ਵਿੱਚ ਭਜਾਈ ਫਿਰਦੇ ਹਾਂ। ਜਿਵੇਂ ਕਿ ਭਗਤ ਕਬੀਰ ਜੀ ਦਾ ਇੱਕ ਹੋਰ ਵਚਨ ਹੈ, ਕਬੀਰ ਮਾਇਆ ਡੋਲਣੀ ਪਵਨ ਚ ਘੋਲਣਹਾਰ, ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਭਾਵੇਂ ਮਾਇਆ ਡੋਲਣੀ ਹੈਗੀ ਆ। ਹੁਣ ਡੋਲਣੀ ਹੋਣ ਕਰਕੇ ਜਿਹਦਾ ਇਹਦੇ ਵਿੱਚ ਧਿਆਨ ਲੱਗੂਗਾ ਉਹ ਛਾਛ ਪੀਊਗਾ, ਭਾਵ ਲੱਸੀ ਪੀਊਗਾ, ਸੰਸਾਰੀ ਗਿਆਨ ਉਹਦੇ ਵਿੱਚ ਮਿਲੂਗਾ। ਅਤੇ ਜਿਹੜੇ ਸੰਤ ਹੁੰਦੇ ਹਨ ਉਹ ਤਾਂ ਮੱਖਣ ਖਾਂਦੇ ਹਨ। ਮੱਖਣ ਦਾ ਭਾਵ
ਨਾਮ ਲੈਂਦੇ ਹਨ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਦੇ ਹਨ। ਮੰਨਣ ਤੋਂ ਬਾਅਦ ਉਹਨਾਂ ਦੇ ਅੰਦਰੋਂ ਗਿਆਨ ਪੈਦਾ ਹੁੰਦਾ ਹੈ ਅਤੇ ਉਸ ਗਿਆਨ ਨੂੰ ਮੱਖਣ ਕਿਹਾ ਗਿਆ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਇੱਕ ਹੋਰ ਬਚਨ ਹੈ, ਅੰਧਿਆਰੇ ਦੀਪਕ ਚਾਹੀਏ, ਇੱਕ ਬਸਤ ਅਗੋਚਰ ਲਈਏ। ਬਸਤ ਅਗੋਚਰ ਪਾਈ ਭਾਵ ਅਗਿਆਨਤਾ ਵਿੱਚ ਇੱਕ ਦੀਪਕ ਚਾਹੀਦਾ ਹੈਗਾ ਅਤੇ ਇਹ ਅਗੋਚਰ ਬਸਤ ਹੈਗੀ ਆ। ਜਦੋਂ ਇਹ ਅਗੋਚਰ ਬਸਤ ਮਿਲ ਜਾਂਦੀ ਹੈ ਜਾਂ ਪਾਈ ਹੈ ਤਾਂ ਉਦੋਂ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਦੀਪਕ ਹੈਗਾ ਉਹ ਘਟ ਵਿੱਚ ਸਮਾ ਰਿਹਾ ਹੈ। ਭਾਵ ਨੌਨਿਤ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਵਿਸਰਾਮ। ਭਾਵ ਹਰੇਕ ਦੀ ਦੇਹੀ ਦੇ ਵਿੱਚ ਹੈ, ਪਰ ਇਹ ਦੇਹੀ ਗੁਪਤ ਵਿਦੇਹੀ ਦਿਸੇ। ਹੁਣ ਇਹ ਦੇਹੀ ਹੈ, ਸੰਸਾਰੀ ਦੇਹੀ ਦੀ ਗੱਲ ਨਹੀਂ ਹੈਗੀ। ਜਿਹੜੀ ਅੰਦਰਲੀ ਦੇਹੀ ਆ ਉਹਨੂੰ ਦੇਹੀ ਗੁਪਤ ਕਿਹਾ ਗਿਆ ਹੈ। ਘਟ ਦੀਪਕ ਰਿਹਾ ਸਮਾਈ। ਹੁਣ ਇਸ ਗੁਪਤ ਦੇਹੀ ਬਾਰੇ ਕਿਹਾ ਗਿਆ ਕਿ ਸਹਿਸ ਘਟਾ ਮੈਂ ਏਕ ਆਕਾਸ਼ ਘਟ ਫੂਟੇ ਅਤੇ ਉਹੀ ਪ੍ਰਕਾਸ਼। ਕਿ ਹਰੇਕ ਦੇ ਘਟ ਵਿੱਚ ਇੱਕ ਆਕਾਸ਼ ਹੈਗਾ, ਆਕਾਸ਼ ਦੇ ਨਾਲ ਜੋਤ ਜੁੜੀ ਹੈਗੀ ਹੈ। ਅਤੇ ਜਦੋਂ ਕਿਸੇ ਦਾ ਘਟ ਫੁੱਟਦਾ, ਜੇ ਸੰਸਾਰੀ ਘਟ ਫੁੱਟ ਜਾਂਦਾ ਤਾਂ ਵੀ ਉਹ ਆਕਾਸ਼ ਤਾਂ ਫਿਰ ਵੀ ਰਹਿੰਦਾ ਹੈ ਅਤੇ ਉਹਦੇ ਵਿੱਚ ਜਿਹੜਾ ਉਹਨੇ ਗਿਆਨ ਲਿਆ ਉਹ ਵੀ ਨਾਲ ਰਹਿੰਦਾ ਹੈ। ਪਰ ਨਿਰਾਕਾਰੀ ਤੌਰ 'ਤੇ ਕਿ ਜਦੋਂ ਕਿਸੇ ਦੀ ਘਟ ਫੁੱਟ ਜਾਂਦੀ ਹੈ, ਜਦੋਂ ਫੂਟੋ ਅੰਡਾ ਭਰਮ ਕਾ ਮਨੇ ਭਇਆ ਪ੍ਰਗਾਸਾ, ਕਾਟੀ ਬੇਰੀ ਪਗੇ ਅਤੇ ਗੁਰਕੀਨੀ ਬੰਦ ਖਲਾਸਾ। ਭਾਵ ਉਦੋਂ ਜਿਹੜੀ ਪੈਰ ਵਿੱਚੋਂ ਬੇੜੀਆਂ ਉਹ ਕੱਟੀਆਂ ਜਾਂਦੀਆਂ ਹਨ ਅਤੇ ਉਹ ਬੰਦ ਖਲਾਸੀ ਭਾਣੇ ਹੋਏ। ਹੁਣ ਜਿਹੜੀ ਹੁਕਮ ਵਿੱਚ ਚੱਲਣ ਨਾਲ ਹੀ ਬੰਦ ਖਲਾਸੀ ਹੋਣੀ ਆ, ਹੋਰ ਕੋਈ ਤਰੀਕਾ ਨਹੀਂ ਹੈ। ਅਤੇ ਇਸੇ ਕਰਕੇ ਇੱਥੇ ਕਹਿ ਰਿਹਾ ਘਟ ਫੂਟੇ ਅਤੇ ਉਹੀ ਪ੍ਰਕਾਸ਼। ਭਾਵ ਜਿਸ ਦਾ ਜਿਹੜਾ ਭਰਮ ਦਾ ਅੰਡਾ ਫੁੱਟ ਜਾਂਦਾ ਹੈਗਾ ਤਾਂ ਉਹ ਸਰਵ ਵਿਆਪੀ ਰਾਮ ਸੰਗ ਰਚਨ। ਭਾਵ ਉਹ ਸਰਵ ਵਿਆਪੀ ਹੋ ਜਾਂਦੇ ਹਨ। ਉਹਨਾਂ ਨੂੰ ਕਿਹਾ ਸੱਚਖੰਡ ਵਸਿ ਨਿਰੰਕਾਰ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਸਤਿਗੁਰ ਕੇ ਭਾਣੇ ਜੇ ਚੱਲੇ ਵਿੱਚ ਬੋਹਿਤ ਬੈਠਾ ਆਏ। ਭਾਵ ਜੇ ਹੁਕਮ ਵਿੱਚ ਚੱਲਦਾ ਹੈ ਤਾਂ ਇਹ ਸਮਝੋ ਕਿ ਨਾਮ ਦੇ ਜਹਾਜ਼ ਵਿੱਚ ਹੈਗਾ। ਇਹਨੂੰ ਕੋਈ ਹੋਰ ਮਾਇਆ ਦੀ ਚੀਜ਼ ਇਹਨੂੰ ਪੋਹ ਨਹੀਂ ਸਕਦੀ, ਇਹਨੂੰ ਥੱਲੇ ਨਹੀਂ ਡਿਗਾ ਸਕਦੀ। ਹੁਣ ਬਾਕੀ ਤਾਂ ਸਾਰਾ ਜੋ ਕੁਛ ਹੈਗਾ ਭਰਮ ਲੋਭ ਮੋਹ ਮਾਇਆ ਵਿਕਾਰ। ਹੁਣ ਅਸਲ ਵਿੱਚ ਭਰਮ ਕਰਕੇ ਆ, ਲੋਭ ਹੈਗਾ, ਮੋਹ ਹੈ, ਮਾਇਆ ਦੀਆਂ ਇੱਛਾਵਾਂ ਹਨ। ਭਰਮ ਛੂਟੇ ਅਤੇ ਇੱਕ ਓਂਕਾਰ। ਜਿਹਦਾ ਭਰਮ ਛੁੱਟ ਜਾਂਦਾ ਹੈਗਾ ਉਹ ਇੱਕ ਓਂਕਾਰ ਹੋ ਜਾਂਦਾ ਹੈ। ਭਾਵ ਉਹਦਾ ਇੱਕ ਆਕਾਰ ਹੋ ਜਾਂਦਾ। ਇੱਕ ਆਕਾਰ ਦਾ ਮਤਲਬ ਹੈਗਾ ਕਿ ਇੱਕ ਹੋਵੇ ਤਾਂ ਉਗਵੈ। ਭਾਵ ਜਦੋਂ ਇੱਕ ਦੀ ਸਮਝ ਆਉਂਦੀ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹੜਾ ਸੱਚ ਨੂੰ ਜਾਣ ਲੈਂਦਾ ਹੈ ਉਹਨੂੰ ਸਤਿਪੁਰਖ ਕਿਹਾ ਜਾ ਸਕਦਾ, ਪਰ ਜਿਹੜਾ ਦੇਖਣ ਵਾਲਾ ਦਿਸਦਾ ਹੈਗਾ ਉਹਨੂੰ ਸਤਿਪੁਰਖ ਨਹੀਂ ਕਿਹਾ ਗਿਆ ਹੈ। ਜਿਹੜਾ ਉਹਨਾਂ ਦੇ ਅੰਦਰ ਗਿਆਨ ਹੈਗਾ, ਜੋਤ ਹੈ, ਉਹਨੂੰ ਇੱਕ ਓਂਕਾਰ ਕਿਹਾ ਗਿਆ ਹੈ। ਇਸੇ ਤਰ੍ਹਾਂ ਆਪਣੇ ਅੰਦਰ ਜਿਹੜਾ ਹਿਰਦੇ ਹੈ, ਹਿਰਦੇ ਵਿੱਚ ਜਿਹੜਾ ਆਕਾਸ਼ ਹੈਗਾ ਉਹਦੇ ਨਾਲ ਜੋਤ ਜੁੜੀ ਹੈ। ਉਹਦੇ ਕਰਕੇ ਹੀ ਆਪਣਾ ਜਿਹੜਾ ਆਪਾਂ ਸਾਹ ਲੈਂਦੇ ਹਾਂ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨਾਨਕ ਬੈਠਾ ਪੱਖੇ ਵਾਹੋ ਲੰਮੈ ਸੇਵੇ ਦਰ ਖੜਾ, ਪ੍ਰੀਏ ਤੂੰ ਜਾਣ ਮਹਿੰਜਾ ਸਾਈਂ ਜੋਈ ਸਾਈਂ ਮੂੰਹ ਖੜਾ। ਭਾਵ ਜਿਹੜਾ ਸਾਹ ਲੈਂਦਾ ਹੈਗਾ ਉਹ ਹੀ ਅਸਲੀ ਹੈ। ਬੁੱਧੀ ਨੂੰ ਕਿਹਾ ਗਿਆ ਹੈ ਕਿ ਤੂੰ ਜਾਣ ਲੈ ਇਹੀ ਤੇਰਾ ਸਾਈਂ ਹੈਗਾ ਜਿਹੜਾ ਤੇਰੇ ਸਾਹਮਣੇ ਖੜਾ ਹੈਗਾ। ਹੁਣ ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈਗਾ, ਚੇਰੀ ਤੂੰ ਰਾਮ ਨਾ ਕਰਸੀ ਪਤਾਰਾ ਜਗ ਜੀਵਨ ਪ੍ਰਾਣ ਆਧਾਰਾ। ਕਿ ਚੇਰੀ ਤੂੰ ਰਾਮ ਨੂੰ ਆਪਣਾ ਪਤਾਰ ਕਿਉਂ ਨਹੀਂ ਮੰਨਦੀ, ਤੂੰ ਸੱਚ ਨੂੰ ਆਪਣਾ ਪਤਾਰ ਕਿਉਂ ਨਹੀਂ ਮੰਨਦੀ, ਭਾਵ ਪਤੀ ਕਿਉਂ ਨਹੀਂ ਮੰਨਦੀ? ਕਿਉਂਕਿ ਉਹ ਪ੍ਰਾਣਾਂ ਦਾ ਆਧਾਰ ਹੈਗਾ ਅਤੇ ਉਸ ਦੇ ਹੀ ਕਰਕੇ ਤੇਰਾ ਜੀਵਨ ਹੈਗਾ। ਪਰ ਅਗਿਆਨਤਾ ਹੋਣ ਕਰਕੇ ਇਹ ਭਰਮ ਨੂੰ ਪਤਾਰ ਮੰਨਿਆ ਹੋਇਆ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨਮੁਖ ਦੇਹੀ ਭਰਮ ਪਤਾਰੋ ਕੰਚਨ ਦੇਹੀ ਸ਼ਬਦ ਪਤਾਰੋ। ਜਿਹੜਾ ਮਨਮੁਖ ਹੁੰਦਾ ਹੈ ਉਹਨੇ ਅਗਿਆਨਤਾ ਨੂੰ ਇਹ ਆਪਣਾ ਸਾਰਾ ਕੁਛ ਮੰਨਿਆ ਹੁੰਦਾ ਹੈ ਅਤੇ ਉਹਦੇ ਹਿਸਾਬ ਨਾਲ ਚੱਲਦਾ ਹੈਗਾ ਅਤੇ ਉਹ ਆਪਣੇ ਆਪੇ ਨੂੰ ਭੁੱਲਿਆ ਹੋਇਆ ਹੈ। ਇਸੇ ਤਰ੍ਹਾਂ ਇੱਕ ਗੁਰਬਾਣੀ ਦਾ ਹੋਰ ਗੁਰਵਾਕ ਹੈ, ਮੂਲ ਨਾ ਬੂਝੇ ਆਪ ਨਾ ਸੂਝੇ ਭਰਮ ਵਿਆਪੀ ਅੰਗ ਮਨੀ ਪਿਤਾ ਪਾਰ ਬ੍ਰਹਮ ਪ੍ਰਭ ਧਨੀ। ਭਾਵ ਆਪਣੇ ਮੂਲ ਨੂੰ ਨਹੀਂ ਬੁੱਝਦਾ ਅਤੇ ਨਾ ਹੀ ਆਪਣੇ ਆਪ ਦੀ ਸੋਝੀ ਹੈ, ਕਿਉਂਕਿ ਭਰਮ ਅੰਦਰ ਵਿਆਪਿਆ ਹੋਇਆ ਹੈ। ਹੰਕਾਰ, ਭਰਮ ਦਾ ਦੂਸਰਾ ਨਾਂ ਹੰਕਾਰ ਹੈਗਾ ਮਨ ਵਿੱਚ। ਪਰ ਪਿਤਾ ਜਿਹੜਾ ਉਹ ਪਾਰ ਬ੍ਰਹਮ ਉਹ ਸਾਰਿਆਂ ਦਾ ਤਾਂ ਨਹੀਂ ਹੈਗਾ, ਪਰ ਉਹਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈ ਕਿਉਂਕਿ ਉਸਦੇ ਅੰਦਰ ਹੰਕਾਰ ਹੋਣ ਕਰਕੇ ਜਾਂ ਭਰਮ ਹੋਣ ਕਰਕੇ। ਗੁਰਬਾਣੀ ਦਾ ਵਾਕ ਹੈ, ਜੇ ਦਰ ਸਾਚੇ ਸਾਚ ਕਮਾਵੈ ਜਿਨ ਗੁਰਮੁਖ ਸਾਚ ਆਧਾਰਾ, ਮਨਮੁਖ ਦੂਜੇ ਭਰਮ ਭੁਲਾਏ ਨਾ ਬੂਝੇ ਵਿਚਾਰਾ। ਭਾਵ ਜਿਹੜੇ ਸੱਚੇ ਹੁੰਦੇ ਹਨ ਉਹ ਸੱਚ ਕਮਾਉਂਦੇ ਹਨ ਅਤੇ ਉਹਨਾਂ ਦਾ ਸੱਚ ਹੀ ਆਧਾਰ ਹੈ।
ਜਿਵੇਂ ਸੱਚ ਖਾਣਾ, ਸੱਚ ਪਹਿਨਣਾ। ਅਤੇ ਜਿਹੜੇ ਮਨਮੁਖ ਹੁੰਦੇ ਉਹ ਭਰਮ ਦੇ ਭੁਲਾਏ ਹੋਣ ਕਰਕੇ ਉਹ ਸੱਚ ਨੂੰ ਬੁੱਝਦੇ ਨਹੀਂ ਹੈਗੇ, ਆਪਣੀ ਮਨ ਦੀ ਮੱਤ ਪਿੱਛੇ ਚੱਲਦੇ ਹਨ। ਉਸਨੇ ਝੂਠ ਨੂੰ ਹੀ ਸੱਚ ਮੰਨਿਆ ਹੋਇਆ ਹੈ। ਜਿਵੇਂ ਕਿ ਗੁਰਬਾਣੀ ਵਿੱਚ ਵਾਕ ਹੈ, ਦੁਰਮਤ ਮਦ ਜੋ ਪੀਵ ਤੇ ਬਿਕਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਭਾਵ ਸੱਚ ਤੋਂ ਦੂਰ ਕਰਨ ਵਾਲੀ ਮੱਤ ਜਿਹੜੀ ਪੀਂਦੇ, ਭਾਵ ਅਗਿਆਨਤਾ ਵਾਲਾ ਗਿਆਨ ਜਿਹੜਾ ਲੈਂਦੇ ਆ, ਸਿਮਰ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ, ਜਾਂ ਹੋਰ ਜਿਹੜੀਆਂ ਸਰੀਰਕ ਨਾਲ ਸੰਬੰਧਿਤ ਗਿਆਨ ਹਨ ਉਹ ਲੈਂਦੇ ਹਨ। ਉਹਦੇ ਨਾਲ ਕੀ ਹੈ, ਸੱਚ ਤੋਂ ਦੂਰੀ ਪੈਦਾ ਹੁੰਦੀ ਹੈ ਅਤੇ ਆਪਾਂ ਜੋ ਅੱਖਾਂ ਨਾਲ ਦਿਖਦਾ ਉਹਨੂੰ ਸੱਚ ਮੰਨੀ ਜਾਂਦੇ ਹਨ। ਉਹਦੇ ਨਾਲ ਜਿਹੜੀ ਆਪਣੀ ਪੱਤ ਵੀ ਜਿਹੜੀ ਮੱਤ ਹੈਗੀ ਆ ਉਹ ਹੰਕਾਰ ਵਾਲੀ ਬਣ ਜਾਂਦੀ ਆ ਅਤੇ ਆਪਾਂ ਸੱਚ ਨੂੰ ਮੰਨਣ ਤੋਂ ਇਨਕਾਰੀ ਹੋ ਜਾਂਦੇ ਹਨ। ਅਤੇ ਰਾਮ ਰਸਾਇਣ ਜੋ ਰੱਤੇ, ਭਾਵ ਜਿਹੜੇ ਸੱਚ ਦਾ ਗਿਆਨ ਲੈਂਦੇ ਹਨ ਉਹਦੇ ਨਾਲ ਰੱਤੇ ਹੁੰਦੇ ਹਨ। ਅਸਲ ਵਿੱਚ ਉਹ ਸੱਚੇ ਅਮਲੀ, ਭਾਵ ਉਹ ਸੱਚ ਨੂੰ ਜਾਣਨ ਵਾਲੇ ਹੁੰਦੇ ਹਨ, ਸੱਚ ਨੂੰ ਸਮਝਣ ਵਾਲੇ ਹੁੰਦੇ ਹਨ, ਕਿਉਂਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਹੈਗਾ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਬਚਨ ਹੈਗਾ, ਸਾਚ ਨਾਮ ਉਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਘਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਹੁਣ ਜਿਨ੍ਹਾਂ ਦੇ ਅੰਦਰ ਜਿਹੜਾ ਸੱਚ ਦਾ ਗਿਆਨ ਵਸ ਜਾਂਦਾ ਹੈਗਾ, ਉਹਨਾਂ ਦੀਆਂ ਹੀ ਸਾਰੀਆਂ ਇੱਛਾ, ਕੋਈ ਸੰਸਾਰੀ ਇੱਛਾ ਦੀ ਗੱਲ ਨਹੀਂ ਹੈਗੀ, ਇੱਥੇ ਸਿਰਫ ਨਿਰੰਕਾਰੀ ਗਿਆਨ ਦੀ ਗੱਲ ਹੈ। ਉਹਨਾਂ ਨੂੰ ਸੰਸਾਰੀ ਇੱਛਾ ਤੋਂ ਉਹਨਾਂ ਨੇ ਕੁਝ ਲੈਣਾ ਨਹੀਂ ਹੁੰਦਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬ੍ਰਹਮ ਗਿਆਨੀ ਪਰਉਪਕਾਰ ਵਾਸਤੇ, ਸਿਰਫ ਤਾਂ ਉਪਕਾਰ ਵਾਸਤੇ ਹੀ। ਜਿਵੇਂ ਹੁਣ ਭਗਤਾਂ ਨੇ, ਗੁਰੂਆਂ ਨੇ ਬਾਣੀ ਲਿਖੀ ਹੈ, ਇਹ ਕੋਈ ਆਪਣੇ ਫਾਇਦੇ ਵਾਸਤੇ ਨਹੀਂ ਲਿਖੀ ਹੈ, ਇਹ ਪਰਉਪਕਾਰ ਹੈ ਉਹਨਾਂ ਦਾ। ਉਹ ਲਿਖ ਕੇ ਦੇ ਗਏ ਹਨ, ਜਿਹਨੂੰ ਚੰਗੀ ਲੱਗੇਗੀ ਉਹ ਆਪਣਾ ਜਿਹੜਾ ਜੀਵਨ ਸਫਲਾ ਕਰ ਸਕਦਾ ਹੈ। ਸੋ ਜੀਵਤ ਜਿਨ ਜੀਵਤ ਜਪਿਆ, ਭਾਵ ਜਿਵੇਂ ਕਿ ਜਿਹਨੇ ਸੱਚ ਦਾ ਗਿਆਨ ਜਿਹੜਾ ਹੈਗਾ ਉਹ ਹਮੇਸ਼ਾ ਰਹਿਣ ਵਾਲਾ ਹੈਗਾ, ਉਹਨੂੰ ਜਿਹੜਾ ਜਪੂਗਾ ਉਹ ਵੀ ਹਮੇਸ਼ਾ ਉਹਦਾ ਜਿਹੜਾ ਗਿਆਨ ਹੋਵੇ। ਕੋਈ ਸੱਚ ਹੋਏਗਾ, ਸੱਚ ਨੂੰ ਕੋਈ ਕੱਟ ਨਹੀਂ ਸਕਦਾ। ਪਰ ਜਿਹੜਾ ਝੂਠ ਦਾ ਗਿਆਨ ਹੈਗਾ ਉਸਨੂੰ ਜਿਹੜਾ ਹੈਗਾ ਜਦੋਂ ਵੀ ਸੱਚ ਨਾਲ ਸਾਹਮਣਾ ਕਰਨਾ ਪਵੇਗਾ, ਉਸ ਦੀ ਜਿਹੜੀ ਹੈਗੀ ਆ ਮਾਨਤਾ ਖਤਮ ਹੋ ਜਾਂਦੀ ਹੈ। ਇਸੇ ਕਰਕੇ ਗੁਰਬਾਣੀ ਦਾ ਲੋਕ ਵਿਰੋਧ ਕਰ ਰਹੇ ਹਨ, ਕਿਉਂਕਿ ਜਿਹੜਾ ਸੱਚ ਮੰਨਣਾ ਜਿਹੜਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕੋਟਨ ਮੇ ਨਾਨਕੁ ਨਾਰਾਇਣ ਜੇ ਚੀਤ, ਕਿ ਕਰੋੜਾਂ ਵਿੱਚ ਕੋਈ ਵਿਰਲਾ ਹੀ ਹੁੰਦਾ ਹੈ ਜਿਹਦੇ ਅੰਦਰ ਸੱਚ ਲਈ ਖਿੱਚ ਹੁੰਦੀ ਹੈ, ਸੱਚ ਲਈ ਪ੍ਰੇਮ ਹੁੰਦਾ ਹੈ, ਪ੍ਰੀਤ ਹੁੰਦੀ ਹੈ। ਜਿਵੇਂ ਕਿ ਦਸਮ ਗ੍ਰੰਥ ਵਿੱਚ ਦਸਮ ਪਾਤਸ਼ਾਹ ਦਾ ਬਚਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਭਾਵ ਜਿਨ੍ਹਾਂ ਨੇ ਸੱਚ ਦੇ ਨਾਲ ਪ੍ਰੇਮ ਕੀਤਾ ਹੈ ਉਹਨਾਂ ਨੂੰ ਹੀ ਸੱਚ ਦੀ ਸਮਝ ਆਈ ਹੈ। ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲਏ ਪਛਾਣੀ। ਇਹ ਤਾਂ ਹਰ ਕੀ ਕਥਾ ਹੈਗੀ ਹੈ, ਅਨਾਹਦ ਬਾਣੀ ਹੈ। ਹੁਣ ਅਨਾਹਦ ਸ਼ਬਦ ਜਿਹੜਾ ਜਾਂ ਅਨਾਹਦ ਬਾਣੀ ਦਾ ਵੀ ਆਪਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਨਾਹਦ ਮਤਲਬ ਹੁੰਦਾ ਕਿ ਜਿਹੜੀ ਦੋ ਚੀਜ਼ਾਂ ਦੇ ਟਕਰਾਵ ਤੋਂ ਬਗੈਰ ਆਵਾਜ਼ ਪੈਦਾ ਹੁੰਦੀ ਹੈਗੀ ਆ। ਦੋ ਚੀਜ਼ਾਂ ਦੇ ਟਕਰਾਓ ਤੋਂ ਆਵਾਜ਼ ਪੈਦਾ ਹੁੰਦੀ ਆ, ਉਹਨੂੰ ਅਨਾਹਦ ਬਾਣੀ ਨਹੀਂ ਕਹਿੰਦੇ ਹਨ। ਹੁਣ ਇਹਦੀ ਪਛਾਣ ਕਿਹਨੂੰ ਕਹਿੰਦੇ ਹਨ? ਹੰਸ ਹੋਏ ਹੀਰਾ ਲਏ ਪਛਾਣੀ। ਹੁਣ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਊਆ ਹੰਸ ਹੋਵੇ। ਜਿਹੜਾ ਕਾਂ ਵੀ ਹੰਸ ਜਦੋਂ ਬਣ ਜਾਂਦਾ ਹੈ ਫਿਰ ਉਹਨੂੰ ਇਹਦੀ ਪਛਾਣ ਆਉਂਦੀ ਹੈਗੀ। ਇਸ ਅਨਾਹਦ ਬਾਣੀ ਨੂੰ ਹੀ ਤੁਰਕੀ ਬਾਣੀ ਕਿਹਾ ਗਿਆ ਹੈ। ਜਿਵੇਂ ਕਿ ਕਿਹਾ ਗਿਆ, ਤੁਰਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਜਨ ਨਾਨਕ ਸੱਚ ਵਿਖਾਨਾ। ਭਾਵ ਜਦੋਂ ਤੁਰਕੀ ਬਾਣੀ ਆਉਂਦੀ ਉਦੋਂ ਸਾਰੀਆਂ ਚਿੰਤਾਵਾਂ ਦਾ ਮਿਟਦੀਆਂ ਹਨ ਅਤੇ ਫਿਰ ਉਹ ਸੱਚ ਦਾ ਵਿਖਿਆਨ ਕਰਦਾ ਹੈ। ਜਾਂ ਸ਼ਬਦ ਗੁਰੂ ਦਾ ਪ੍ਰਗਟ ਹੋਣਾ ਵੀ ਇਹਨੂੰ ਕਿਹਾ ਗਿਆ ਹੈ, ਇੱਕ ਹੋਏ ਤਾਂ ਉਗਵੇ ਵੀ ਇਹਨੂੰ ਹੀ ਕਿਹਾ ਗਿਆ ਹੈਗਾ। ਹੁਣ ਇਹ ਸ਼ਬਦ ਜਿਹੜਾ ਵੀ ਕੁਛ ਵੀ ਸੰਸਾਰ ਵਿੱਚ ਜਿਹੜੀ ਵੀ ਚੀਜ਼ ਮਾਇਆ ਦੀ ਇੰਸਟਰੂਮੈਂਟਾਂ ਦੀ ਪਕੜ ਵਿੱਚ ਆਉਂਦੀ ਹੈ ਉਹ ਮਾਇਆ ਹੈ। ਇਹਦਾ ਮਤਲਬ ਜਿਹੜੀ ਵੀ ਚੀਜ਼ ਕਿਸੇ, ਜਿਵੇਂ ਹੁਣ ਕੋਈ ਵੀ ਆਵਾਜ਼ ਹੈ ਜੇ ਇੰਸਟਰੂਮੈਂਟ ਦੀ ਜਾਂ ਕਿਸੇ ਯੰਤਰ ਦੀ ਪਕੜ ਵਿੱਚ ਆ ਜਾਂਦੀ ਹੈ ਤਾਂ ਉਹ ਮਾਇਆ ਹੈਗੀ ਹੈ। ਪਰ ਤਾਂ ਇਹਦਾ ਪਰਮੇਸ਼ਰ ਦਾ ਅਗੰਮ ਗੋਚਰ ਕਿਹਾ ਗਿਆ ਹੈਗਾ। ਅਤੇ ਜਿਹੜਾ ਸੰਸਾਰੀ ਬੁੱਧੀ 'ਤੇ ਪਕੜ ਤੋਂ ਆਉਂਦੀ ਹੈ, ਜਿਹੜਾ ਵੀ ਕੁਛ ਸੰਸਾਰ ਵਿੱਚ ਬਣਿਆ ਹੈ ਉਹ ਸੰਸਾਰੀ ਬੁੱਧੀ ਨੇ ਬਣਾਇਆ ਹੈ, ਉਹਦੀ ਪਕੜ ਤੋਂ ਪਰੇ ਦੀ ਗੱਲ ਹੈਗੀ ਹੈ। ਅਤੇ ਫਿਰ ਇਹ ਜਿਹੜਾ ਕੁਛ ਵੀ ਦੱਸ ਰਹੇ ਹਨ ਉਹ ਤਾਂ ਆਵਾਜ਼ਾਂ ਦੀ ਗੱਲ ਹੈਗੀ। ਹੁਣ ਆਵਾਜ਼ਾਂ ਜਿਹੜੀਆਂ ਸੁਣਾਈ ਦਿੰਦੀਆਂ ਇਹ ਕੰਨਾਂ 'ਤੇ ਨਾਲੇ ਸੁਣਾਈ ਦੇਣਗੀਆਂ। ਹੁਣ ਗੁਰਬਾਣੀ ਤਾਂ ਗੱਲ ਉਹ ਕਰਦੀ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੱਖਾਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਣ ਹੱਥਾਂ ਕਰਨਾ, ਜੀਭਾ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਕਸਮ ਮਿਲਣਾ।
ਭਾਵ ਕਿ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਅੱਖਾਂ ਤੋਂ ਬਗੈਰ ਵੇਖੀ ਜਾਂਦੀ ਹੈਗੀ ਹੈ ਅਤੇ ਕੰਨਾਂ ਤੋਂ ਬਗੈਰ ਸੁਣੀ ਜਾਂਦੀ ਹੈਗੀ ਹੈ, ਅਤੇ ਜਿਹੜੇ ਪੈਰਾਂ ਤੋਂ ਬਗੈਰ ਚੱਲਣਾ ਹੈਗਾ ਅਤੇ ਹੱਥਾਂ ਤੋਂ ਬਗੈਰ ਕਰਨਾ ਹੈਗਾ, ਅਤੇ ਜਿਹੜੀ ਇਹ ਆਪਣੀ ਅਕਲ ਬੁੱਧੀ ਆ ਆਤਮਾ ਉਹ ਤੋਂ ਬੋਲਣ ਤੋਂ ਬਗੈਰ ਇਹ ਜਿਉਂਦੇ ਜੀ ਮਰਨਾ ਕਿ ਸੰਸਾਰੀ ਇੱਛਾਵਾਂ ਦਾ ਤਿਆਗ ਕਰਨਾ, ਮਾਇਆ ਦਾ ਤਿਆਗ ਕਰਨਾ ਹੈਗਾ, ਤਾਂ ਜਾ ਕੇ ਹੁਕਮ ਨੂੰ ਪਛਾਣ ਕੇ ਤਾਂ ਜਾ ਕੇ ਖਸਮ ਨੂੰ ਮਿਲਿਆ ਜਾਂਦਾ ਹੈਗਾ। ਅਜੇ ਤੱਕ ਆਪਾਂ ਤਾਂ ਆਪਣਾ ਮਨ ਚਿੱਤ ਵੀ ਨਹੀਂ ਇੱਕ ਕੀਤਾ ਹੈਗਾ। ਪਹਿਲੀ ਗੱਲ ਆਪਾਂ ਤਾਂ ਮਨ ਦਾ ਹੀ ਨਹੀਂ ਪਤਾ ਮਨ ਕਿਸ ਨੂੰ ਕਹਿੰਦੇ ਹਨ। ਹੁਣ ਜਦੋਂ ਇਹ ਉੱਪਰ ਜਿਹੜੀਆਂ ਲਿਖੀਆਂ ਸ਼ਰਤਾਂ ਹਨ ਉਹ ਲਾਗੂ ਕਰਕੇ ਜਿਹੜੀ ਬਾਣੀ ਸੁਣੀ ਜਾਂਦੀ ਹੈ ਉਹਨੂੰ ਅਨਾਦ ਬਾਣੀ ਕਿਹਾ ਜਾਂਦਾ ਹੈਗਾ। ਜਦੋਂ ਆਪਣੀ ਸੁਰਤ ਜਾਂ ਧਿਆਨ ਵਿੱਚ ਧਿਆਨ ਹੀ ਸੁਣਦਾ ਸਾਰਾ ਕੁਛ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਧੁਨ ਮੈਂ ਧਿਆਨ ਮੈਂ ਜਾਣਿਆ ਗੁਰਮੁਖੀ ਇਕੱਥ ਕਹਾਣੀ। ਜਿਹੜੀ ਇਕੱਥ ਕਹਾਣੀ ਹੈਗੀ ਹੈ ਇਹ ਧੁਨ ਵਿੱਚ ਧਿਆਨ ਲਾਉਣਾ, ਪਰ ਇਹ ਧਿਆਨ ਜਿਹੜਾ ਹੈਗਾ ਇਹ ਕੰਨਾਂ ਦੁਆਰਾ ਸੁਣਨ ਜਾਂ ਅੱਖਾਂ ਦੀ ਪਕੜ ਵਿੱਚ ਆਉਣ ਵਾਲੀ ਚੀਜ਼ ਨਹੀਂ ਹੈਗੀ। ਜਿਵੇਂ ਕਿ ਸਿੱਧ ਗੋਸ਼ਟ ਵਿੱਚ ਹੈ, ਵਰਨ ਵੇਖ ਅਸਰੂਪ ਸੋ ਏਕੋ ਸ਼ਬਦ ਬਣਾਣੀ, ਸਾਚ ਬਿਨ ਸੂਚਾ ਕੋ ਨਾਹੀ ਨਾਨਕ ਇਕੱਥ ਕਹਾਣੀ। ਭਾਵ ਨਾ ਇਹਦਾ ਕੋਈ ਵਰਣਾ, ਨਾ ਇਹਦਾ ਭੇਖ ਹੈ, ਅਤੇ ਨਾ ਕੋਈ ਇੱਦਾਂ ਦਾ ਸਰੂਪ ਹੈ ਜਿਹੜਾ ਮਨੁੱਖੀ ਪਕੜ ਵਿੱਚ ਆ ਸਕਦਾ ਹੋਵੇ, ਅਤੇ ਇਹਦਾ ਇੱਕੋ ਹੀ ਸਰੂਪ ਆ, ਸ਼ਬਦ ਰੂਪ ਹੈਗਾ। ਅਤੇ ਸਾਚ ਬਿਨ ਸੂਚਾ, ਹੁਣ ਸੱਚ ਜਿਹਦੇ ਕੋਲ ਦੀ ਸੱਚ ਹੀ ਨਹੀਂ ਤਾਂ ਉਹ ਸੁੱਚਾ ਨਹੀਂ ਹੋ ਸਕਦਾ। ਇਸ ਕਰਕੇ ਇਕੱਥ ਕਹਾਣੀ ਹੈਗੀ ਹੈ। ਹੁਣ ਇੱਕੋ ਨਾਮ ਦੀ ਵੀ ਵਿਆਖਿਆ ਕੀਤੀ ਗਈ ਹੈ ਕਿ ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰੀ ਦੀਆ ਬੁਝਾਈ, ਕਿ ਜਿਹੜਾ ਹੁਕਮ ਹੈ ਉਸ ਨੂੰ ਹੀ ਇੱਕੋ ਨਾਮ ਕਿਹਾ ਗਿਆ ਹੈਗਾ। ਅਤੇ ਇਹ ਜਿਹੜਾ ਸੱਚ ਦਾ ਗਿਆਨ ਦੀ ਸਮਝ ਆਉਂਦੀ ਹੈ, ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਤਾਂ ਇਸ ਚੀਜ਼ ਦੀ ਸਮਝ ਆਉਂਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਿਸ ਨੂੰ ਤੂੰ ਜਣਾ ਹੈ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ, ਕਿ ਜਿਸ ਨੂੰ ਤੂੰ ਜਣਾਉਂਦਾ ਉਹੀ ਜਾਣ ਸਕਦਾ ਹੈਗਾ, ਤਾਂ ਉਹ ਹਰ ਦੇ ਗੁਣ ਜਿਹੜੇ ਉਹ ਗਾਉਂਦਾ ਹੈਗਾ। ਨਹੀਂ ਤਾਂ ਇਹ ਜਗਤ ਭਰਮ ਭੁਲਾਇਆ, ਆਪੋ ਤੁਧ ਖੁਆਇਆ। ਪੇ ਭਰਮ ਵਿੱਚ ਭੁੱਲਿਆ ਹੋਇਆ ਸੰਸਾਰ ਹੈਗਾ, ਅਤੇ ਆਪੇ ਜਿਵੇਂ ਕਿਸੇ ਨੂੰ ਚੰਗਾ ਲੱਗਦਾ ਹੈਗਾ ਉੱਦਾਂ ਦਾ ਗਿਆਨ ਲੈਂਦਾ ਹੈਗਾ, ਅਤੇ ਉਹ ਆਪਣੇ ਗਿਆਨ ਦੇ ਕਰਕੇ ਹੀ ਕਿਸੇ ਨੂੰ ਸਟਰੈਸ ਆ, ਕਿਸੇ ਨੂੰ ਕੋਈ ਰੋਗ ਆ, ਕਿਸੇ ਨੂੰ ਕੋਈ ਦੁੱਖ ਹੈ। ਇਹ ਸਾਰੇ ਪ੍ਰੋਬਲਮ ਦਾ ਜਿਹੜਾ ਕਾਰਨ ਹੈਗਾ ਉਹ ਇਹੋ ਹੀ ਹੈ ਕਿ ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੇ ਜਾ ਕੋ ਓਟ ਤਿਹਾਰੀ। ਭਾਵ ਜਿੰਨਾ ਚਿਰ ਆਪਾਂ ਸੱਚ ਤੋਂ ਹੁਕਮ ਨੂੰ ਮੰਨਣ ਤੋਂ ਇਨਕਾਰੀ ਹਾਂ ਉਨਾ ਚਿਰ ਖੁਆਰੀ ਹੈਗੀ ਹੈ, ਪਰ ਜਿਹੜੇ ਹੁਕਮ ਵਿੱਚ ਚੱਲਦੇ ਹਨ ਉਹਨਾਂ ਨੂੰ ਕੋਈ ਧੋਖਾ ਨਹੀਂ ਹੁੰਦਾ। ਉਹਨਾਂ ਦਾ ਗਿਆਨ ਜਿਹੜਾ ਨਾਲੇ ਰਹਿੰਦਾ ਹੈ, ਅਤੇ ਉਹ ਜਿਹੜਾ ਵਿਵੇਕ ਬੁੱਧ ਹੈ ਉਹਨਾਂ ਦੀ ਜਿੱਥੇ ਵੀ ਲੋੜ ਕਹਿੰਦੇ ਨੇ, ਜਿੱਥੇ ਵੀ ਕਿਤੇ ਲੋੜ ਹੁੰਦੀ ਹੈ ਉੱਥੇ ਸਹਾਇਤਾ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਰ ਮੇਰਾ ਤਨ ਮੇਰੇ ਸਾਥ ਚੱਲੇ, ਜਹਾਂ ਹੋ ਜਾਈ ਤਹਾਂ ਜਾਈ ਜਿਉ। ਭਾਵ ਸੱਚ ਦਾ ਗਿਆਨ ਮੇਰੇ ਨਾਲ ਜਾਂਦਾ ਹੈ, ਕਿਉਂਕਿ ਕਿਸੇ ਦੇ ਕੋਲ ਵੀ ਜਿਹੜਾ ਵੀ ਗਿਆਨ ਹੈ, ਭਾਵੇਂ ਉਹ ਕਿਸੇ ਵੀ ਕੰਟਰੀ ਚੱਲੇ, ਉਹਦਾ ਗਿਆਨ ਨਾਲ ਹੀ ਜਾਂਦਾ ਹੈ। ਇਸੇ ਤਰ੍ਹਾਂ ਜਿਹੜੀ ਆਪਣੀ ਜੋਤ ਹੈ, ਆਪਣਾ ਜਿਹੜਾ ਮੂਲ ਹੈ, ਉਹਦਾ ਗਿਆਨ ਜੇ ਉਹਦੇ ਕੋਲ ਸੱਚ ਦਾ ਗਿਆਨ ਹੈ ਤਾਂ ਜਿੱਥੇ ਮਰਜ਼ੀ ਜਾਏ ਅਤੇ ਉਹਦੇ ਨਾਲ ਹੀ ਹੋਏਗਾ। ਅਤੇ ਜਿਹੜਾ ਸੰਸਾਰੀ ਗਿਆਨ ਹੈ ਉਹਦੇ ਬਾਰੇ ਗੁਰਬਾਣੀ ਦਾ ਵਾਕ ਹੈ, ਸਭੇ ਬੁੱਧੀ ਜਾਲੀਅਨ ਇੱਕ ਰਹੇ ਤਤ ਗਿਆਨ। ਉਹ ਜਿਹੜਾ ਗਿਆਨ ਹੈ ਉਹ ਅੱਗੇ ਨਾਲ ਨਹੀਂ ਜਾਂਦਾ, ਅੱਗੇ ਕੰਮ ਆਉਣ ਵਾਲੀ ਚੀਜ਼ ਨਹੀਂ ਹੈ, ਇਸ ਕਰਕੇ ਉਹ ਨਾਲ ਨਹੀਂ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।